नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। तरनतारन के गांव चंबा खुर्द में खुदाई के दौरान मिट्टी का ढेर गिरने से दो चचेरे भाइयों की हुई मौत, दो गंभीर घायल। जिया के एक निजी अस्पताल में नौजवानों के दो पक्षों में हुई हिंसक लड़ाई में 5 नौजवान हुए घायल, दो की हालत गंभीर। नवाशहर के थाना औड़ की पुलिस ने सूचना के आधार पर 3 आरोपियों को किया काबू। एंटी ड्रग कमेटी के प्रधान की हत्या की बना रहे थे साजिश। और अब हलचल विस्तार से। तरनतारन के गांव चंबा खुर्द में पानी की पाइपलाइन बिछाने के दौरान मिट्टी की खुदाई करते हुए मिट्टी का ढेर गिरने से दो चचेरे भाइयों की मौत हो जाने की दुखदाई खबर सामने आई है, जबकि दो नौजवान घायल हो गए जिन्हें उपचार हेतु अस्पताल में भर्ती करवाया गया है। मिली जानकारी के अनुसार गांव चंबा खुर्द में एक व्यक्ति द्वारा खेती के लिए पानी की पाइपलाइन बिछाने का काम किया जा रहा था, जिसके चलते उक्त व्यक्ति द्वारा इस काम को करने वाले 4 व्यक्तियों को अपनी जमीन में बुलाया गया। इस दौरान 3 फुट गहरी खुदाई करने के दौरान दोपहर 1 बजे के करीब 4 व्यक्तियों पर मिट्टी का ढेर गिर जाने के कारण वे नीचे दब गए, जिन्हें आसपास के लोगों द्वारा कड़ी मुशक्कत से बाहर निकालने की कोशिश की गई, लेकिन जब वे कामयाब नहीं हुए तो संबंधित जमीन मालिक की ओर से मौके पर जेसीबी मशीन को बुला लिया गया, जिसकी मदद से 4 व्यक्तियों को बाहर निकाल लिया गया, जिन्हें गंभीर अवस्था में पहले कस्बा फतेहाबाद के एक निजी अस्पताल में भर्ती करवाया गया, जहां डॉक्टरों ने 2 चचेरे भाइयों को मृत घोषित कर दिया। तो वहीं मृतक के पारिवारिक सदस्यों ने आरोप लगाया है कि जब खुदाई करते हुए वे मिट्टी के नीचे दब गए थे तो जेसीबी से बाहर निकालने के दौरान उनकी मौत हुई है। इसलिए पीड़ित परिवार ने पुलिस प्रशासन से इंसाफ की गुहार लगाई है। तो वहीं इस संबंध में जानकारी देते हुए थाना श्री गोविंदवाल साहिब के प्रभारी सब इंस्पेक्टर परमजीत सिंह ने बताया कि इस हादसे के दौरान 2 मृतकों के शवों को सिविल अस्पताल तरनतारन में रखवाया गया है, जिनका पोस्टमार्टम करवाया जाएगा। पोस्टमार्टम की रिपोर्ट आने के बाद बनती कानूनी कार्रवाई की जाएगी। मसला पाइपलाइन पानी नूं पिंडों ना लेके गए बंदे सरपंच सी जसबीर सिंह चंबे खुर्द दा, उन्हें जाके उत्ते डूंगी खड्ड दे विच इन्हां नूं वाड़ता। इन्हां दे उत्ते ढिग डिगण दे नाल ढिग डिग पई इन्हां दे उत्ते, फिर जेसीबी नाल कढ़न लगा। 2 मुंडे कढ़ते, 1 से 2 मुंडे निकले, तीजे दी जेसीबी लगन नाल मौत हो गई। ਤੁਹਾਡਾ ਕੀ ਲੱਗਦਾ ਜੀ? ਮੇਰੇ ਭਤੀਏ। ਕੀ ਨਾਮ? ਨਾਮ ਉਹਨਾਂ ਦਾ ਕੀ ਆ? ਉਹਨਾਂ ਨਾਲ ਪ੍ਰਿਤਪਾਲ ਸਿੰਘ, ਜਗਰਾਜ ਸਿੰਘ। ਉਮਰ ਕਿੰਨੀ? ਉਮਰ ਪ੍ਰਿਤਪਾਲ ਦੀ 18 ਸਾਲ ਹੋ ਗਈ, ਤੇ ਦੂਜੇ ਦੀ 20 ਸਾਲ ਦੇ ਲੱਗ ਗਏ ਹੋ ਗਏ, 18 ਤੋਂ ਉੱਪਰ ਆ। ਕਦੀ ਪਾਈਪਲਾਈਨ ਕਦੀ ਪੈ ਰਹੀ? ਪਾਈਪਲਾਈਨ ਆ ਬੰਬੀ ਦੀ ਪਾਉਣ ਲੱਗੇ, ਘਰੋਂ ਤੇ ਬੰਬੀ ਦੀ ਕਹਿ ਕੇ ਗਏ, ਹੁਣ ਗਾੜੀ ਪਤਾ ਨਹੀਂ ਕੀ ਕਰਾਉਣਾ ਕੀ ਨਹੀਂ ਕਰਾਇਆ ਉਹਨਾਂ ਨੇ। ਸਾਡੇ ਗੁਆਂਢ 'ਚ ਚਾਚੇ ਤਾਇਆਂ 'ਚੋਂ ਲੱਗਦੇ ਸੀ, ਅਤੇ 2 ਜਾਣੇ, ਇੱਕ ਦਾ ਨਾਮ ਮਨਾਜ ਸਿੰਘ ਸੀ, ਦੂਜੇ ਦਾ ਨਾਮ ਮਨਦੀਪ ਸਿੰਘ ਸੀ, ਦੋਨੇ 16-17 ਸਾਲ ਦੀ ਉਮਰ ਦੇ ਸੀ। ਇਹ ਘਰੋਂ ਕੰਮ ਕਰਨ ਨੂੰ ਲੈ ਕੇ ਗਿਆ ਸੀ ਇਹਨਾਂ ਨੂੰ ਕੋਈ ਗੁਆਂਢ 'ਚ, ਅਸੀਂ ਤਾਂ ਸ਼ਹਿਰ ਪਤਾ ਨਹੀਂ, ਅਤੇ ਉਹਨਾਂ ਨੇ ਉੱਥੇ ਕਿਤੇ ਦੱਬਣ ਦੇ ਨਾਲ ਟੋਇਆਂ ਦੇ ਵਿੱਚ ਦੱਬਣ ਦੇ ਨਾਲ ਇਹਨਾਂ ਦੀ ਡੈਥ ਹੋਈ। ਕੱਢਦੇ ਸਮੇਂ ਜੇਸੀਬੀ ਲੱਗਣ ਦੇ ਨਾਲ ਇਹਨਾਂ ਦੀ ਡੈਥ ਹੋਈ ਦੋਵਾਂ ਦੀ। ਅਤੇ ਇੱਕ ਦਾ ਨਾਂ ਮਨਦੀਪ ਸਿੰਘ ਮਨਦੀਪ, ਅਤੇ ਇੱਕ ਦਾ ਨਾਂ ਛੋਟਾ ਨਾਂ ਜਿਹੜਾ ਮਨੂ ਮਨੂ ਕਹਿੰਦੇ ਉਸ, ਔਰ ਇੱਕ ਦਾ ਨਾਂ ਮਨਪ੍ਰੀਤ ਸਿੰਘ ਜਿਹੜਾ ਤੀਸਰਾ, ਉਹ ਠੀਕ ਹੈ? ਹਾਂ, ਉਹ ਦੋਵੇਂ ਇੱਕ ਹਸਪਤਾਲ 'ਚ ਦਾਖਲ ਆ ਦੋਵੇਂ, ਲੇਕਿਨ ਠੀਕ ਆ, ਉਹ ਖਤਰੇ ਤੋਂ ਬਾਅਦ ਆ ਦੋਵੇਂ। ਜਿਨ੍ਹਾਂ ਦੀ ਮੌਤ ਹੋਈ ਉਹਦਾ ਨਾਂ ਕੀ ਆ? ਉਹਦਾ ਨਾਂ ਇੱਕ ਦਾ ਨਾਂ ਮਨਪ੍ਰੀਤ ਆ, ਮਨੂ ਮਨੂ ਆਉਂਦਾ ਛੋਟਾ ਨਾਂ, ਅਤੇ ਦੂਜੇ ਦਾ ਨਾਂ ਆਪਣਾ
ਉਹਨੂੰ ਵੀ ਮੰਨਾ ਮੰਨਾ ਯਾਰ ਮਨਦੀਪ ਆ ਤੁਹਾਨੂੰ ਨਹੀਂ ਪਹਿਲਾਂ ਤਾਂ ਨਹੀਂ ਕਰਦੇ ਹੁਣ ਥੋੜ੍ਹਾ ਚਿਰ ਮਤਲਬ ਪਹਿਲਾਂ ਪੌਂਦੇ ਪੌਂਦੇ ਛੱਡਿਆ ਸੀ ਪੜ੍ਹਦੇ ਸੀ ਇਹਨਾਂ ਨੂੰ ਲੈ ਕੇ ਗਏ ਆਣ ਕੇ ਉਹ ਇੱਥੇ ਵੀ ਇਸ ਤਰ੍ਹਾਂ ਵੀ ਪੂਰੇ ਪੌਣੇ ਘਰੋਂ ਆਣ ਕੇ ਲੈ ਗਏ ਅਸੀਂ ਤਾਂ ਸ਼ਹਿਰ ਜਦੋਂ ਪਿੰਡ 'ਚ ਲੱਗ ਫੋਨ ਆਇਆ ਕਿ ਮੱਚ ਕੇ ਲੈ ਕੇ ਆਏ ਸਾਰੇ ਜਾਣੇ ਇੱਥੇ ਸ਼ਹਿਰ ਆਏ ਤਾਂ ਸ਼ਹਿਰੋਂ ਅਸੀਂ ਫਿਰ ਪਤਾ ਲੱਗਾ ਜਸਵੀਰ ਸਿੰਘ ਸਰਪੰਚ ਦੇ ਖੇਤਾਂ 'ਚ ਉੱਥੇ ਪਿੰਡ ਚੰਬਾ ਖੁਰਦ ਵਿਖੇ ਇਰੀਗੇਸ਼ਨ ਦੀ ਪੈਪ ਪਾ ਰਹੇ ਸੀਗੇ ਅਤੇ 3 ਫੁੱਟ ਟੋਇਆ ਸੀਗਾ ਅਤੇ ਉਹਦੇ ਵਿੱਚ ਨਾ ਕੰਮ ਕਰ ਰਹੇ ਸੀਗੇ ਲੜਕੇ 2 ਅਤੇ ਉਹ ਮਿੱਟੀ ਢਿੱਗ ਡਿੱਗਣ ਨਾਲ ਉਹ ਥੱਲੇ ਆਉਣ ਨਾਲ ਨਾ ਅਤੇ ਇਹਨਾਂ ਦੀ ਮੌਤ ਹੋ ਗਈ ਹੈ। ਇੱਕ ਦਾ ਨਾਂ ਹੈਗਾ ਆਪਣਾ ਜਗਰਾਜ ਸਿੰਘ ਪੁੱਤਰ ਮੁਖਤਾਰ ਸਿੰਘ, ਇਹਦੀ ਉਮਰ 20 ਸਾਲ ਦੀ ਹੈ ਅਤੇ ਦੂਜੇ ਦਾ ਨਾਂ ਹੈਗਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ, ਇਹਦੀ ਉਮਰ ਹੈਗੀ 18 ਸਾਲ ਦੀ। ਇਹ ਦੋਵੇਂ ਯਾਨੀ ਕਿ ਰਾਣੀਬਾਗ ਦੇ ਰਹਿਣ ਵਾਲੇ ਨੇ ਅਤੇ ਬਾਕੀ ਡੈੱਡ ਬੋਡੀਆਂ ਇਹ ਕਬਜ਼ੇ 'ਚ ਰਹਿ ਰਹੀਆਂ ਨੇ ਅਤੇ ਬਿਆਨ ਲਿਖੇ ਜਾ ਰਹੇ ਨੇ ਮੁਤਾਬਕ ਬਿਆਨਾਂ ਦੀ ਇਹ ਕਾਰਵਾਈ ਅਮਰ ਚ ਲਿਆ ਦਾਂਗੇ। ਗਤਰਾਤਰੀ ਜੀਰਾ ਕੇ ਕੱਚਾ ਗਾਦੜੀ ਰੂਪ ਵਾਲਾ ਰੋਡ ਪਰ ਸਥਿਤ ਇੱਕ ਨਿੱਜੀ ਹਸਪਤਾਲ ਮੇਂ 2 ਨੌਜਵਾਨੋਂ ਕੀ 2 ਪਕਸ਼ ਆਪਸ ਮੇਂ ਟਕਰਾ ਗਏ, ਜਿਸਕੇ ਚਲਤੇ 5 ਨੌਜਵਾਨ ਘਾਇਲ ਹੋ ਗਏ, ਜਿਨ੍ਹੇ ਉਪਚਾਰ ਹੇਤੁ ਸਿਵਲ ਹਸਪਤਾਲ ਜੀਰਾ ਮੇਂ ਭਰਤੀ ਕਰਵਾਇਆ ਗਿਆ, ਜਹਾਂ ਪਰ 2 ਨੌਜਵਾਨੋਂ ਕੀ ਗੰਭੀਰ ਹਾਲਤ ਕੋ ਦੇਖਤੇ ਹੋਏ ਉਨ੍ਹੇ ਰੈਫਰ ਕਰ ਦਿਆ ਗਿਆ। ਇਸ ਸੰਬੰਧ ਮੇਂ ਜਾਣਕਾਰੀ ਦੇਤੇ ਹੋਏ ਨਿੱਜੀ ਹਸਪਤਾਲ ਕੇ ਡਾਕਟਰ ਪਾਰਸ ਨੇ ਬਤਾਇਆ ਕਿ ਉਨਕੇ ਪਾਸ ਇੱਕ ਨੌਜਵਾਨ ਇੱਕ ਬਜ਼ੁਰਗ ਮਹਿਲਾ ਕੋ ਇਲਾਜ ਕੇ ਲੀਏ ਲੇਕਰ ਆਇਆ ਥਾ ਔਰ ਜਬ ਵੀ ਉਸਕਾ ਚੈੱਕਅਪ ਕਰ ਰਹੇ ਥੇ ਇਸ ਦੌਰਾਨ ਕਈ ਨੌਜਵਾਨ ਤੇਜ਼ਧਾਰ ਹਥਿਆਰੋਂ ਸੇ ਲੈਸ ਹੋਕਰ ਹਸਪਤਾਲ ਕੇ ਅੰਦਰ ਆ ਗਏ ਔਰ ਉਕਤ ਨੌਜਵਾਨ ਕੇ ਸਾਥ ਮਾਰਪੀਟ ਕਰਨੇ ਲਗੀ। ਉਨ੍ਹਾਂ ਬਤਾਇਆ ਕਿ ਇਸ ਦੌਰਾਨ ਉਕਤ ਨੌਜਵਾਨ ਕੇ ਦੋਸਤ ਵੀ ਵਹਾਂ ਪਹੁੰਚ ਗਏ ਔਰ ਇਹ ਦੋਨੋਂ ਪਕਸ਼ ਹਸਪਤਾਲ ਕੇ ਅੰਦਰ ਹੀ ਭਿੜ ਗਏ, ਜਿਸ ਕਾਰਨ ਕਈ ਨੌਜਵਾਨ ਗੰਭੀਰ ਰੂਪ ਸੇ ਘਾਇਲ ਹੋ ਗਏ ਤੋ ਵਹੀਂ ਹਸਪਤਾਲ ਮੇਂ ਵੀ ਕਾਫੀ ਤੋੜ ਫੋੜ ਕੀ ਗਈ। ਉਨ੍ਹਾਂ ਬਤਾਇਆ ਕਿ ਇਸ ਝਗੜੇ ਕੀ ਸੂਚਨਾ ਪੁਲਿਸ ਕੋ ਦੇ ਦੀ ਗਈ, ਪੁਲਿਸ ਦੁਆਰਾ ਮੌਕੇ ਪਰ ਪਹੁੰਚ ਕਰ ਵਹਾਂ ਲਗੇ CCTV ਕੈਮਰੋ ਕੇ DVR ਆਪਣੇ ਕਬਜ਼ੇ ਮੇਂ ਲੇਕਰ ਆਗੇ ਕੀ ਕਾਰਵਾਈ ਸ਼ੁਰੂ ਕਰ ਦੀ ਗਈ ਹੈ। ਜੀਰਾ ਸੇ ਹਲਚਲ ਕੇ ਲੀਏ ਸਤੀਸ਼ ਵਿੱਚ ਕੀ ਰਿਪੋਰਟ। ਆਰੀਆ ਹੋਸਪਿਟਲ ਤੋਂ ਤਕਰੀਬਨ 1 ਘੰਟੇ ਪਹਿਲਾਂ ਮੇਰੇ ਕੋਲ ਇੱਕ ਮਾਤਾ ਜੀ ਇਲਾਜ ਕਰਵਾਉਣ ਆਏ ਸੀ ਜੀਰੇ ਸ਼ਹਿਰ ਤੋਂ, ਅਤੇ ਰਿਪੋਰਟ ਦੇ ਮੁਤਾਬਕ ਉਹਨਾਂ ਨਾਲ ਦਰਸ਼ਨਾ ਰਾਣੀ, ਉਹਨਾਂ ਦੇ ਨਾਲ ਇੱਕ ਲੜਕਾ ਆਇਆ ਹੋਇਆ ਸੀਗਾ, ਉਹਦੀ ਉਮਰ ਲਗਭਗ 17-18 ਸਾਲਾਂ ਦੀ ਹੋਏਗੀ। ਮੈਂ ਇੱਕ ਪੇਸ਼ੈਂਟ ਦੇਖ ਰਿਹਾ ਸੀ ਕਿ ਕੁਦਰਤੀ ਉਸ ਲੜਕੇ ਨੂੰ ਮਾਰਨ ਵਾਸਤੇ ਬੜੇ ਲੜਕੇ ਇਕੱਠੇ ਹੋ ਗਏ ਅਤੇ ਬਾਅਦ ਦੇ ਵਿੱਚ ਉਹ ਲੜਕੇ ਦੇ ਨਾਲ ਵੀ ਕੁਝ ਮੁੰਡੇ, ਮਤਲਬ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਗੈਂਗਵਾਰ ਸੀ ਕਿ ਕੀ ਸੀ, ਉਹ ਆਪਸ ਦੇ ਵਿੱਚ ਭਿੜੇ, ਦੋਨਾਂ ਦੇ ਹੱਥਾਂ ਦੇ ਵਿੱਚ ਕਾਫੀ ਹਥਿਆਰ ਸੀਗੇ ਅਤੇ ਕਾਫੀ ਨੁਕਸਾਨ ਹੋਇਆ, ਹੋਸਪਿਟਲ ਦਾ ਵੀ ਬਹੁਤ ਨੁਕਸਾਨ ਕਰਕੇ ਗਏ। ਪੁਲਿਸ ਨੂੰ ਵੀ ਅਸੀਂ ਕੋਲ ਕਰ ਦਿੱਤੀ ਹੈ ਅਤੇ ਬਾਕੀ ਅੱਗੇ ਪੁਲਿਸ। ਅਤੇ ਇਹਦੀ ਕੋਈ CCTV ਫੁਟੇਜ ਵਗੈਰਾ? CCTV ਫੁਟੇਜ ਪੁਲਿਸ ਲੈ ਗਈ ਹੈ ਜੀ, ਉਹਨਾਂ ਨੂੰ ਅਸੀਂ ਦੇ ਚੁੱਕੇ ਹਾਂ। ਕੋਲ नवा शहर के गांव औड़ में नशा विरोधियों के खिलाफ मुहिम चला रही एंटी ड्रग कमेटी के प्रधान कमलजीत साजन की हत्या की साजिश रचने के आरोप में पुलिस ने 4 लोगों के खिलाफ मामला दर्ज किया है। इस संबंध में जानकारी देते हुए थाना औड़ के प्रभारी हेमंत मल्होत्रा ने बताया कि वे पुलिस पार्टी के साथ चेकिंग के सिलसिले में माहिल खुर्द बस स्टैंड पर मौजूद थे। इस दौरान उन्हें सूचना मिली कि गांव औड़ के रहने वाले अमरजीत उर्फ मुन्ना की गांव के ही किसी व्यक्ति के साथ रंजिश है और उनकी पहले से ही मुकदमेबाजी चल रही है। अमरजीत उर्फ मुन्ना ने उसे मरवाने की मंशा से आगे कुछ लोगों के साथ संपर्क किया और उन्हें उक्त व्यक्ति की फोटो व ठिकाना देने के लिए समय तय कर लिया है। अगर समय रहते इन आरोपियों को काबू कर लिया जाए तो उक्त व्यक्ति की जान बच सकती है, जिसके बाद सूचना के आधार पर पुलिस ने कार्रवाई करते हुए 3 आरोपियों को गिरफ्तार कर लिया है, जिनकी पहचान परमिंदर सिंह,
संदीप कुमार व सुरेंद्र कुमार के तौर पर हुई है, जिन्हें अदालत में पेश कर एक दिन का पुलिस रिमांड हासिल किया गया है। प्राथमिक पूछताछ में मुन्ना की ओर से साजन कुमार पर हमला करवाने की साजिश की बात सामने आई है, तो वहीं मुख्य आरोपी की गिरफ्तारी अभी बाकी है। फिलहाल आरोपियों से आगे की पूछताछ की जा रही है, जिससे और भी खुलासे होने की संभावना है। एक खबर आई है जो मेरे उत्ते हमला करने लिए नशा तस्करों ने सुपारी दी थी, किसी ने ਉਹ ਸਾਡੇ ਥਾਣਾ ਇੰਚਾਰਜ ਬਹੁਤ ਵਧੀਆ ਹਿੰਮਤ ਕੁਮਾਰ ਜੀ SHO ਸਾਹਿਬ, ਜਿਨ੍ਹਾਂ ਨੇ ਆਪਣੀ ਮੁਸਤੈਦੀ ਨਾਲ ਉਹ ਫੜ ਲਏ ਬੰਦੇ। ਮੈਂ ਬੜਾ ਧੰਨਵਾਦ ਕਰਦਾ SSP ਸਾਹਿਬ ਦਾ, SPD ਸਾਹਿਬ ਦਾ, ਨਵਾਂਸ਼ਹਿਰ ਦੇ ਸਾਰੇ ਪੁਲਿਸ ਪ੍ਰਸ਼ਾਸਨ ਦਾ, ਵੀ ਉਹਨਾਂ ਨੇ ਫੁਰਤੀ ਨਾਲ ਬੰਦੇ ਫੜੇ। ਪਰ ਨਸ਼ਾ ਤਸਕਰਾਂ ਨੂੰ ਮੈਂ ਫਿਰ ਵੀ ਚੇਤਾਵਨੀ ਦਿੰਦਾ, ਮਰਦਾ ਮਰ ਜੂੰਗਾ ਜਾਂ ਮੈਂ ਰਹੂੰਗਾ ਜਾਂ ਨਸ਼ਾ ਰਹੂੰਗਾ। ਮੈਨੂੰ ਡਰਾਉਣ ਦੀ ਕੋਸ਼ਿਸ਼ ਨਾ ਕਰੋ, ਜੋ ਮਰਜ਼ੀ ਕਰ ਲਓ, ਮੈਂ ਨਸ਼ਾ ਨਹੀਂ ਵਿਕਣ ਦੇਣਾ, ਹਮੇਸ਼ਾ ਨਸ਼ੇ ਦੇ ਵਿਰੋਧ ਰਹੂੰਗਾ। ਜਦੋਂ ਮੈਂ ਆਪਣੀ ਪੁਲਿਸ ਪਾਰਟੀ ਨਾਲ ਰਸਤੇ ਸੀਗਾ, ਸਾਨੂੰ ਇੱਕ ਸੀਕਰਟ ਇਨਫੋਰਮੇਸ਼ਨ ਮਿਲੀ ਕਿ ਅਮਰਜੀਤ ਇਲਿਸ ਮੁੰਨਾ, ਪੁੱਤਰ ਸੁਰਜੀਤ ਨਾਮ, ਔੜ ਦਾ ਰਹਿਣ ਵਾਲਾ, ਇਹਦੀ ਕੋਈ ਔੜ ਦੇ ਕਿਸੇ ਵਿਅਕਤੀ ਨਾਲ ਦੀ ਰੰਜਿਸ਼ ਚੱਲ ਰਹੀ ਹੈ ਪੁਰਾਣੀ, ਅਤੇ ਉਸ ਨੂੰ ਮਾਰਨ ਲਈ ਇਹਨੇ ਪਹੁੰਚ ਕੀਤੀ ਪਰਮਿੰਦਰ ਸਿੰਘ ਇਲਿਸ ਸੋਨੂੰ, ਪੁੱਤਰ ਗਿਆਨ ਚੰਦ ਨਾਲ, ਜਿਹੜਾ ਗਰਚੇ ਦਾ ਰਹਿਣ ਵਾਲਾ, ਅਤੇ ਉਹਨੇ ਅੱਗੇ ਇਹਨਾਂ ਨੂੰ ਗੱਲ ਨੂੰ ਸਿਹਰੇ ਚੜ੍ਹਾਉਣ ਲਈ ਇਸ ਨੂੰ ਮਿਲਾਇਆ ਪਰਮਿੰਦਰ ਸਿੰਘ ਇਲਿਸ ਸੋਨੂੰ ਅਤੇ ਅਮਰਜੀਤ ਮੁੰਨਾ ਨੂੰ, ਜਿਹੜਾ ਮਿਲਾਇਆ ਸੰਦੀਪ ਕੌਰ ਇਲਿਸ ਦੀਪ ਨਾਲ ਮਿਲਾਇਆ, ਜਿਹੜਾ ਕਿ ਮਲਪੁਰ ਦਾ, ਅਤੇ ਸੁਰਿੰਦਰ ਕੁਮਾਰ ਬਿੱਟੂ ਪੁੱਤਰ ਫੈਤੀ ਲਾਲ, ਇਹ ਰਾਉਂਡ ਦਾ, ਇਹਨਾਂ ਨਾਲ ਇਹਨਾਂ ਨਾਲ ਤਾਲਮੇਲ ਕਰਾਇਆ, ਇਹਨਾਂ ਨਾਲ ਇਹਨਾਂ ਨੇ ਆਪਣੀ ਪਲਾਨਿੰਗ ਕੀਤੀ ਸੀ ਇਹਨੂੰ ਬੰਦੇ ਨੂੰ ਮਾਰਨ ਲਈ, ਅਤੇ ਜੋ ਵੀ ਗਿਵ ਐਂਡ ਟੇਕ ਇਹਨਾਂ ਦਾ ਆਪਸ ਫਿਕਸ ਹੋਇਆ, ਅਤੇ ਉਹਦੀ ਜਦੋਂ ਸੀਕਰ ਇਨਫੋਰਮੇਸ਼ਨ ਮਿਲੀ ਤਾਂ ਅਸੀਂ ਇਮੀਡੀਏਟ SSP ਸਾਹਿਬ ਨੂੰ ਨੋਟਿਸ ਲਿਆ ਕੇ ਅਫਸਰਾਂ ਨੂੰ ਲੈ ਕੇ ਮੁਕੱਦਮਾ ਦਰਜ ਕੀਤਾ। ਸਰ ਕਿੱਥੋਂ ਰਾਊਂਡ ਅਪ ਕੀਤੇ? ਅਤੇ ਇਹ ਅਸੀਂ ਸਰ ਕੀਤੇ ਸੀਗੇ ਮਲਪੁਰ, ਜਿਹੜਾ ਭੱਠਾ ਬੰਦ ਪਿਆ ਭੱਠਾ, ਉਹ ਰੋਡ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇਹ ਬੰਦੇ ਆ ਰਹੇ ਹੈ ਗੱਡੀ 'ਚ, ਗੱਡੀ ਵੀ ਸਾਨੂੰ ਬਰਾਮਦ ਹੋ ਗਈ ਹੈ PV 08 EA 6630, ਅਤੇ ਇਹ ਤਿੰਨੇ ਬੰਦੇ ਉਹ ਰਾਊਂਡ ਅਪ ਕੀਤੇ ਨੇ, ਔਰ ਇਹਨਾਂ ਨੇ ਕੰਸੀਡਰ ਵੀ ਕੀਤਾ ਪੁੱਛਗਿੱਛ ਦੌਰਾਨ ਵੀ ਅਸੀਂ, ਸਾਨੂੰ ਬੰਦਾ ਜਿਹੜਾ ਸੀਗਾ ਮੁੰਨਾ ਅਮਰਜੀਤ ਇਹਦੇ ਮੁੰਨਾ ਸਾਡੇ ਨਾਲ ਫਿਕਸ ਕੀਤੀ ਗੱਲਬਾਤ, ਅਤੇ ਅਸੀਂ ਹੁਣ ਜਿਹੜਾ ਲਿੰਕ ਜੋੜਿਆ ਇਹਨਾਂ ਦਾ, ਕਿਉਂਕਿ ਇਹਨਾਂ ਨੂੰ ਮੋਬਾਈਲ ਦੇ ਥਰੂ ਇਹਨਾਂ ਦਾ ਆਪਸ ਕੰਟੈਕਟ ਹੋਇਆ ਸੀਗਾ, ਜੋ ਵੀ ਜਿੰਨੇ ਵੀ ਐਵੀਡੈਂਸ ਹੈ ਵੱਧ ਤੋਂ ਵੱਧ ਅਸੀਂ ਸਭਾ ਵਿਸ਼ੇ 'ਤੇ ਲਿਆ ਕੇ ਇਹਨਾਂ ਨੂੰ ਇਹਦੇ ਖਿਲਾਫ਼ ਪੁੱਛਿਆ। ਸਰ ਇਹਨਾਂ ਦੇ ਕੋਈ ਵੈਪਨ ਵਗੈਰਾ ਕੋਈ ਬਰਾਮਦ? ਸਰ ਇਹਨਾਂ ਦਾ ਰਿਮਾਂਡ ਲਿਆ ਜੀ ਪੁਲਿਸ ਨੇ, ਅਤੇ ਉਹਦੀ ਪੁੱਛਗਿੱਛ ਆ ਰਹੀ ਹੈ ਜੀ। ਠੀਕ, ਉਮੀਦ ਹੈ ਕੋਈ ਨਾ ਕੋਈ ਇਹਨਾਂ ਦਾ ਰਿਕਵਰੀ ਹੋਊਗੀ। ਕਿੰਨੇ ਦਿਨ ਦਾ ਸਰ ਰਿਮਾਂਡ ਮਿਲਿਆ? ਇੱਕ ਦਿਨ ਦਾ ਹੀ ਦਿੱਤਾ ਜੀ। ਸਰ ਇਹਨਾਂ ਦੇ ਪਿੱਛੇ ਨਾ ਕੁਛ ਪਿੰਡ ਔੜ ਦੇ ਮੋਹਦਵਾਰ ਵਿਅਕਤੀ ਇਹਨਾਂ ਦੇ ਕਾਲੇ ਕਾਰਨਾਮਿਆਂ 'ਤੇ ਕਾਫੀ ਲੰਬੇ ਸਮੇਂ ਤੋਂ ਪੜਦੇ ਪਾਉਂਦੇ ਆ ਰਹੇ ਸੀਗੇ, ਉਹ ਲਗੋ ਰਹੇ ਸੀ ਇਹਨਾਂ ਨੂੰ ਸੱਚ ਸਾਬਤ ਕਰਨ ਲਈ, ਕਿ ਉਹਨਾਂ ਦੀ ਵੀ ਵਿੱਚ ਕੋਈ ਸ਼ਮੂਲੀਅਤ ਸਾਹਮਣੇ ਆਈ ਜੀ? ਦੇਖੋ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਜੋ ਜੋ ਇਨਵੈਸਟੀਗੇਸ਼ਨ ਦੇ ਅੱਗੇ ਅੱਗੇ ਆਈ ਜਾਊਗਾ ਉਹ ਸਾਰਾ ਤੁਹਾਨੂੰ ਕਲੀਅਰ ਕਰੀ ਜਾਵਾਂਗੇ। ਫਿਲਹਾਲ ਤਾਂ ਅਸੀਂ ਇੱਕ ਦਿਨ ਹੀ ਹੈ ਇੰਟਰੋਗੇਸ਼ਨ ਕਰ ਰਹੇ ਹਾਂ ਇਹਨਾਂ ਦੀ, ਕੁਛ ਵੀ ਦੌਰਾਨ ਜੋ ਕਿ ਪੂਰੇ ਆ ਤੁਹਾਨੂੰ ਦੱਸਾਂਗਾ। ਠੀਕ ਆ ਸਰ, ਤੁਹਾਡੀ ਇਨਵੈਸਟੀਗੇਸ਼ਨ ਕਿੰਨੇ ਕੁ ਦਿਨਾਂ 'ਚ ਮੁਕੰਮਲ ਹੋ ਸਕਦੀ ਹੈ? ਚੱਲ ਰਹੀ ਹੈ ਜੀ, ਇਹ ਤਾਂ ਕੱਲ੍ਹ ਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ, ਕੋਸ਼ਿਸ਼ ਕਰਾਂਗੇ ਹੋਰ ਰਿਮਾਂਡ ਮਿਲ ਜਾਵੇ। ਅਤੇ ਸਰ ਜਿਹੜਾ ਅਮਰਜੀਤ ਮੁੰਨਾ ਉਹਨੂੰ ਫੜਨ ਲਈ ਪੁਲਿਸ ਕੀ ਕਰ ਰਹੀ ਹੈ? ਰੇਡ ਰੂਡ ਕੀਤੇ, ਸੋਰਸ ਲਾਏ ਹੈ, ਕੋਸ਼ਿਸ਼ ਹੈ ਜਲਦੀ ਰਾਊਂਡ। ਸਰ ਜਿਸ ਬੰਦੇ ਨੂੰ ਮਾਰਨ ਲਈ ਨਹੀਂ ਇਹ ਸਾਰਾ ਸਟਿਆਂਚਰ ਰਚਿਆ ਸੀਗਾ, ਉਹ ਬੰਦਾ ਤਕਰੀਬਨ ਉਹ ਸਾਰੇ ਨਸ਼ੇ ਦਾ ਵਿਰੋਧ ਕਰ ਰਿਹਾ, ਉਹ ਹੋਰ ਵੀ ਨਾਲ ਦੇ ਪਿੰਡਾਂ 'ਚ ਕਰ ਰਿਹਾ, ਉਹਨੂੰ ਕਾਫੀ ਵੀਡੀਓ ਵੀ ਆਪਣੀਆਂ ਪਾ ਰਿਹਾ ਵੀ ਉਹਨੂੰ ਕਾਫੀ ਉਹਦੇ ਲਈ ਫਰੌਤੀਆਂ ਦੇ ਰਹੀਆਂ, ਉਹਦੀ ਸੁਰੱਖਿਆ ਲਈ ਪੁਲਿਸ ਕੀ ਕਰ ਰਹੀ ਹੈ? ਦੇਖੋ ਸੁਰੱਖਿਆ ਤਾਂ ਇੱਕ ਚੀਜ਼ ਹੈ ਵੀ ਜਿਹੜੀ ਪਰਮਾਤਮਾ ਦੇ ਹੱਥ ਹੈ,
ਅਤੇ ਜਿਹੜਾ ਉਹ ਕੰਮ ਕਰ ਰਿਹਾ ਸਾਜਨ ਕਮਲੀ ਸਾਜਨ ਉਹਦਾ ਨੋ ਇਨਵੈਸਟਿੰਗ ਦੇ ਮੂਹਰੇ ਆਇਆ ਵੀ ਉਹਨੂੰ ਇਹਨਾਂ ਨੇ ਕੁੱਟਮਾ ਮਾਰਨਾ ਲੱਤਾਂ ਤੋਂ ਤੋੜਦੀਆਂ ਮਾਰਨਾ ਸੀਗਾ ਜੋ ਵੀ ਬੈਠਾ ਬੈਠਾ ਅਤੇ ਚੰਗਾ ਕੰਮ ਕਰ ਰਿਹਾ ਜੀ ਨਸ਼ਿਆਂ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕਰ ਰਿਹਾ ਮੇਰੇ ਨਾਲ ਵੀ ਕਈ ਵਾਰ ਉਹਦਾ ਤਾਲਮੇਲ ਹੈ ਵੀ ਤੁਸੀਂ ਮੈਂ ਕਰਦਾ ਜੋ ਜਿੰਨਾ ਕੁ ਮੇਰਾ ਜ਼ੋਰ ਹੈ ਮੈਂ ਕਰ ਰਿਹਾ ਰੁਕਣ ਲਈ ਤੁਹਾਨੂੰ ਪਤਾ ਤੁਸੀਂ ਵੀ ਰੁਕਣ ਬਾਕੀ ਸੁਰੱਖਿਆ ਲਈ ਤਾਂ ਅਸੀਂ ਹਾਜ਼ਰ ਬੈਠੇ ਹਾਂ ਅਜੇ ਕੋਈ ਗੱਲ ਨਹੀਂ ਮਾੜੇ ਬੰਦੇ ਦੀ ਇੰਨੀ ਜ਼ਰੂਰਤ ਨਹੀਂ ਕੋਈ ਅਜੇ ਕੰਮ ਕਰੇ ਸਰ ਪਹਿਲਾਂ ਵੀ ਇਹ ਤੇ ਸਾਜਨ 'ਤੇ ਹਮਲਾ ਹੋਇਆ ਸੀ ਇਹਨਾਂ ਵਿਅਕਤੀਆਂ ਵੱਲੋਂ ਇਹਨਾਂ ਦੇ ਸਾਥੀਆਂ ਵੱਲੋਂ ਉਸ ਤੋਂ ਬਾਅਦ ਇਹ ਤਕਰੀਬਨ ਖੁੱਲ੍ਹੇ ਘੁੰਮਦੇ ਰਹੇ ਕਿ ਹੁਣ ਵੀ ਹੋਵੇ ਜਾਂ ਇਹਨਾਂ ਦੀ ਕੋਈ ਅਰੈਸਟ ਹੋਵੇ ਸਰ ਇਹ ਤਾਂ ਜੁਡੀਸ਼ਰੀ ਦੇ ਵਿੱਚ ਹੈ ਜੇ ਉਹ ਪੁਲਿਸ ਆਪਣੇ ਵੱਲੋਂ ਇਹਨਾਂ ਨੂੰ ਰਾਊਂਡ ਅਪ ਕਰਕੇ ਇਹਨਾਂ ਚਲਾਨ ਪੇਸ਼ ਕਰਦੀ ਹੈ ਅਰੈਸਟ ਕਰਦੀ ਸਰ ਉਹ ਅਸੀਂ ਵੀ ਕਰਾਂਗੇ ਬਟ ਇਹਦੇ ਜੁਡੀਸ਼ਰੀ ਥੋੜ੍ਹਾ ਸਟ੍ਰਿਕਟ ਹੋ ਜਾਣਾ ਚਾਹੀਦਾ ਰਿਕੁਐਸਟ ਕਰੂੰਗਾ ਵੀ ਇਹਨਾਂ ਦੀ ਜ਼ਮਾਨਤ ਹੈ ਮਾੜੇ ਬੰਦੇ ਦੀ ਨਾ ਦੇ पठानकोट के गांव कानवा में स्थित थाना सदर की पुरानी इमारत जहां पर पुरानी गाड़ियां पुलिस की ओर से रखी हुई हैं उनमें से कुछ गाड़ियां तो पुलिस की ओर से यहां से उठा ली गई थी लेकिन कई गाड़ियां अभी भी इस इमारत की ग्राउंड में लगी हुई थी जो कि आग की चपेट में आ गई जिसके पीछे का कारण बताया जा रहा है कि किसी ने अपने खेतों में नाड़ को आग लगाई थी तो वहीं आग इतनी ज़बरदस्त थी कि उसने थाना सदर की ग्राउंड में खड़ी गाड़ियों को अपनी चपेट में ले लिया और देखते ही देखते 10 गाड़ियां धू धू कर जलने लगी जिसकी जानकारी जैसे ही पुलिस को लगी तो मौके पर पुलिस अधिकारी पहुंचे जिन्होंने फायर ब्रिगेड को इसकी जानकारी दी जिसके चलते मौके पर पहुंची दो फायर ब्रिगेड की गाड़ियों ने कड़ी मशक्कत के बाद आग पर काबू पाया वहीं इस घटना संबंधी जानकारी देते हुए डीएसपी हरकृष्ण सिंह ने बताया कि थाना सदर की पुरानी इमारत में अभी भी माल खाने की कुछ गाड़ियां खड़ी हुई थी किसी ने नाड़ को आग लगाई जिसके कारण इस आग की चपेट में करीब 10 गाड़ियां आ गई वहीं उन्होंने कहा कि जिस शख्स की ओर से नाड़ को आग लगाई गई है उस पर कानूनी कार्रवाई की जाएगी ये साडा जिहड़ा पुराना थाना है थाना सदर थाना कानवा भी कहा जाता है इत्थे साडा जिहड़ा पुराना ਮਾਲ ਮੁਕੱਦਮਾ ਹਾਲੇ ਪਿਆ ਕਿਉਂਕਿ ਜਿਹੜਾ ਨਵਾਂ ਥਾਣਾ ਹੈ ਉਹ ਬਾੜ ਸਾਹਿਬ ਬਣ ਗਿਆ ਸੀ ਅਤੇ ਇੱਥੇ ਸਾਡਾ ਜਿਹੜਾ ਮਾਲ ਮੁਕੱਦਮੇ ਦੀਆਂ ਗੱਡੀਆਂ ਕੁਛ ਇੰਪੋਰਟੈਂਟ ਜਿਹੜਾ ਮਾਲ ਮੁਕੱਦਮਾ ਉਹ ਤਾਂ ਅਸੀਂ ਥਾਣੇ ਸਦਰ ਲੈ ਗਏ ਸੀ ਪਰੰਤੂ ਕੁਝ ਕੁ ਗੱਡੀਆਂ ਜਿਹੜੀਆਂ ਨਾ ਜਾਣ ਨਹੀਂ ਜਾ ਸਕਦੀਆਂ ਸੀ ਲਿਜਾਣ ਦੇ ਜੋ ਸਪਰਸ ਸਨ ਉਹ ਕੁਝ ਗੱਡੀਆਂ ਸਾਡੀਆਂ ਇੱਥੇ ਖੜ੍ਹੀਆਂ ਸਨ ਅਤੇ ਜੋ ਇੱਕ ਕਿਸਾਨ ਨੇ ਥਾਣੇ ਦੇ ਲਾਗੇ ਕਿਸਾਨ ਨੇ ਕਿਸੇ ਨਾੜ ਨੂੰ ਅੱਗ ਲਾਈ ਹੋਈ ਸੀ ਜਿਹਦੇ ਕਰਕੇ ਜਿਹੜਾ ਇਹਨਾਂ ਗੱਡੀਆਂ ਨੂੰ ਅੱਗ ਪੈ ਗਈ ਆ ਇਹਦੇ ਵਿੱਚ ਕੋਈ 10 ਦੇ ਕਰੀਬ ਗੱਡੀਆਂ ਜਿਹੜੀਆਂ ਸਾਡੀਆਂ ਸੜ ਕੇ ਤਬਾਹ ਹੋ ਗਈਆਂ ਨੇ ਅਤੇ ਬਾਕੀ ਜਿਹੜਾ ਥਾਣਾ ਸਾਰਾ ਸੇਫ ਹੈ ਬਾਕੀ ਸਰ ਜਿਹੜਾ ਮਾਲ ਮੁਕੱਦਮਾ ਸੇਫ ਹੈ ਸਿਰਫ ਜਿਹੜੀਆਂ ਬਾਹਰ ਗੱਡੀਆਂ 10 ਦੇ ਕਰੀਬ ਖੜ੍ਹੀਆਂ ਨੇ ਦੋ ਟਰੱਕ ਨੇ ਦੋ ਤਿੰਨ ਕਾਰਾਂ ਨੇ ਆਟੋ ਵਗੈਰਾ ਨੇ ਉਹ ਸਾਡੇ ਜਿਹੜਾ ਆਪਣਾ ਸੜਕੇ ਸਵਾਹ ਹੋਇਆ ਜਿਹਦੇ ਸੰਬੰਧ ਵਿੱਚ ਅਸੀਂ ਸਾਰੀ ਕਾਰਵਾਈ ਕਰ ਰਹੇ ਹਾਂ ਅਤੇ ਜਿਹੜੇ ਜਿਸ ਕਿਸਾਨ ਨੇ ਨਾੜ ਨੂੰ ਅੱਗ ਲਈ ਉਹਦੇ ਖਿਲਾਫ਼ ਪਰਚਾ ਵੀ ਦਰਜ ਕਰਾਂਗੇ ਅਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਸੀਂ ਇਹਦੇ ਖਿਲਾਫ਼ ਕਿਸਾਨਾਂ ਨੂੰ ਸੁਚੇਤ ਵੀ ਕਰੀ ਆ ਕਿ ਮੇਰੀ ਬੇਨਤੀ ਵੀ ਕੀਤੀ ਆ ਅਤੇ ਇਹਨਾਂ ਦੇ ਖਿਲਾਫ਼ ਅਸੀਂ ਪਰਚੇ ਵੀ ਦਰਜ ਕਰਦੇ ਹਾਂ ਪਰੰਤੂ ਸਾਨੂੰ ਇਸ ਦੇ ਪ੍ਰਤੀ ਹੁਣ ਵੀ ਜਾਗਰੂਕ ਹੋਣਾ ਚਾਹੀਦਾ ਜੇ ਇਸ ਤਰ੍ਹਾਂ ਦੇ ਇੰਸੀਡੈਂਟ ਹੁੰਦੇ ਰਹੇ ਤਾਂ ਸਾਡੇ ਲਈ ਕੋਈ ਵੀ ਨੁਕਸਾਨਦਾਇਕ ਹੋ ਸਕਦੇ ਹਨ ਤੋ ਮੈਂ ਫਿਰ ਦੁਬਾਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਨਾੜ ਨੂੰ ਅੱਗ ਲਾਉਣੀ ਬੰਦ ਕਰੋ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ ਅਸੀਂ ਇਹਦੇ ਸੰਬੰਧ ਵਿੱਚ ਜਿਹੜਾ ਕਿਸਾਨ ਉਹਦੇ ਖਿਲਾਫ਼ ਪਰਚਾ ਦਰਜ ਕਰ ਰਹੇ ਹਾਂ ਅਤੇ ਅਗਲੀ ਕਾਰਵਾਈ ਅਸੀਂ ਅਮਲ 'ਚ ਲਿਆ ਰਹੇ ਹਾਂ ਉਹਦੇ ਸੰਬੰਧ ਵਿੱਚ ਮੈਂ ਬਸ ਪਤਾ ਜੋ ਹੀ ਕਰ ਰਿਹਾ ਕਿਸ ਕਿਸਾਨ ਨੇ ਅੱਗ ਲਗਾਈ ਸੀ ਫਿਰ ਹਾਲੇ ਸਾਨੂੰ ਅਸੀਂ ਸਿਰਫ ਅੱਗ ਬੁਝਾ ਰਹੇ ਹਾਂ ਸਾਡਾ ਮੇਨ ਮਕਸਦ ਉਹ ਪਹਿਲਾਂ ਅੱਗ 'ਤੇ ਕਾਬੂ ਕਰਨਾ ਫਾਇਰ ਬ੍ਰਿਗੇਡ ਦੀਆਂ 2 ਗੱਡੀਆਂ ਆ ਗਈਆਂ ਨੇ ਇਹ ਸਾਡੇ ਬਾਕੀ ਸਾਰਾ ਸਟਾਫ ਵੀ ਆ ਗਿਆ ਅਤੇ ਅਸੀਂ ਜਿਹੜਾ ਆਪਣਾ ਅੱਗ ਨੂੰ ਬੁਝਾ ਰਹੇ ਹਾਂ ਉਹ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ
जालंधर के अधीन आते तिलक नगर के पास देर रात लगभग 1:30 बजे एक प्लास्टिक स्क्रैप के गोदाम में भीषण आग लग गई। ये आग इतनी भीषण थी कि सुबह 10 बजे तक फायर ब्रिगेड की दर्जनों टीमों ने मौके पर पहुंचकर आग पर काबू पाने की कोशिश करते हुए जालंधर के बाहरी स्टेशनों से भी दर्जन भर फायर ब्रिगेड की गाड़ियां मौके पर पहुंचा दी। तो वहीं सुबह 10 बजे तक एक एक कर लगभग 60 से ज़्यादा फायर ब्रिगेड की पानी की गाड़ियां लग चुकी हैं, लेकिन खबर लिखे जाने तक रेस्क्यू कार्य जारी था। गौरतलब रहे कि जिस गोदाम में आग लगी है वह सागर इंटरप्राइजेस नाम की एक फर्म का बताया जा रहा है। कुछ पता लग गया कारण की रहा है, कितना का नुकसान हुआ? फिलहाल सब कुछ अननोन है, कुछ एस्टिमेट नहीं किया गया। सानू प्लीज थोड़ा टाइम दियो, सब चल रहा है। कितने बजे लगी थी? अराउंड 1:15 बजे। ਸਾਡੇ ਨਾਲੋਂ ਜ਼ਿਆਦਾ ਪਬਲਿਕ ਨੇ ਦੇਖਿਆ, ਤਕਰੀਬਨ 1 ਵਜੇ ਸਾਨੂੰ ਫਾਇਰ ਕਾਲ ਦਾ ਜਦੋਂ ਕਾਲ ਆਉਂਦੀ ਹੈ ਉਹ ਕਾਲ ਦੇ ਉੱਤੇ ਅਸੀਂ ਹੈੱਡ ਆਫਿਸ ਤੋਂ ਜਦੋਂ ਇੱਕ ਗੱਡੀ ਭੇਜਦੇ ਹਾਂ, ਭੇਜਣ ਦੇ ਨਾਲ ਨਾਲ ਹੀ ਸਾਨੂੰ ਕਾਫੀ ਜ਼ਿਆਦਾ ਫੋਨ ਆ ਗਏ। ਅਸੀਂ ਨਾਲ ਗੱਡੀਆਂ ਹੋਰ ਵੀ ਸਬ ਸਟੇਸ਼ਨਾਂ ਤੋਂ ਵੀ ਮਾਰਚ ਕਰ ਦਿੱਤੀਆਂ, ਪਰ ਪ੍ਰੋਬਲਮ ਇਹ ਸੀ ਇਹ ਸਾਰਾ ਜਿਹੜਾ ਪਲਾਸਟਿਕ ਦਾ ਜੋ ਕਬਾੜ ਸੀਗਾ ਉਹ ਪਿਘਲ ਅਤੇ ਪਲਾਸਟਿਕ ਦੇ ਉੱਤੇ ਕੰਟਰੋਲ ਕਰਨਾ ਬੜਾ ਔਖਾ ਹੋ ਜਾਂਦਾ, ਅਤੇ ਉਹ ਰਾਤ ਕਾਫੀ ਦਿੱਕਤ ਆਈ ਜਿਹਦੇ ਨਾਲ ਸਾਡੇ ਬੰਦਿਆਂ ਨੂੰ ਵੀ ਕਾਫੀ ਸੱਟਾਂ ਲੱਟਾਂ ਲੱਗਣ ਤੋਂ ਬਚਾਅ ਹੋਇਆ। ਜਿਸ ਤਰ੍ਹਾਂ ਤੁਸੀਂ ਦੇਖਿਆ ਇਹਨਾਂ ਦੇ ਜੋ ਲੈਂਟਰ ਵਗੈਰਾ ਸ਼ੈਡ ਵਗੈਰਾ ਡਿੱਗਿਆ ਹੈਗਾ, ਕਾਫੀ ਹਾਈ ਫਲੇਮੇਬਲ ਸੀ, ਅਤੇ ਫਿਰ ਵੀ ਰਾਤ ਸਾਰੀ ਮੁਸ਼ੱਕਤ ਕਰਦਿਆਂ ਕਰਦਿਆਂ ਸਾਡੇ ਸਟਾਫ ਨੇ ਕੋਸ਼ਿਸ਼ ਕੀਤੀ ਆ, ਪਰ ਹਜੇ ਤੱਕ ਕੰਟਰੋਲ ਅੱਗ ਤਾਂ ਕੰਟਰੋਲ 'ਚ ਆ, ਪਰ ਹਜੇ ਤੱਕ ਇਸ ਸਥਿਤੀ ਨੂੰ ਆਪਾਂ ਕਾਬੂ ਹੇਠ ਨਹੀਂ ਕਹਿ ਸਕਦੇ, ਕਿਉਂ ਇਹਦੇ ਵਿੱਚ ਜਿੰਨਾ ਜਿਹੜਾ ਫਲੋ ਕੇ ਥੱਲੋਂ ਨਿਕਲਿਆ ਨਹੀਂ ਜਾਂਦਾ, ਨਾ ਆਂਢ ਗੁਆਂਢ ਦੇ ਆਲੇ ਦੁਆਲੇ ਜਿਹੜਾ ਬਹੁਤ ਧੁੱਪ ਗਰਮੀ ਫਿਰ ਪੈ ਰਹੀ ਹੈਗੀ ਆ, ਇਸ ਕਰਕੇ ਥੋੜ੍ਹਾ ਜਿਹਾ ਦਿੱਕਤ ਹੈਗੀ ਆ, ਪਰ ਕੰਟਰੋਲ ਹੈ। ਜਾਨੀ ਨੁਕਸਾਨ? ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਉਹ ਕੁਦਰਤੀ ਟਾਈਮ ਨਾਲ ਪਹੁੰਚਣ ਦੇ ਨਾਲ ਬੰਦੇ ਜਿਹੜੇ ਇਹਨਾਂ ਦੇ ਇੱਕ ਸਾਈਡ 'ਤੇ ਜਿਹੜੇ ਸੁੱਤੇ ਸੀ ਉਹ ਛੇਤੀ ਉੱਧਰੋਂ ਨਿਕਲ ਗਏ, ਵੈਕਲ ਡੋਕ ਕਰ ਲਏ ਗਏ, ਆਲੇ ਦੁਆਲੇ ਦੀਆਂ ਫੈਕਟਰੀਆਂ ਨੂੰ ਵੀ ਅਤਰਾਹ ਕਰ ਦਿੱਤੀ ਵੀ ਫਟਾਫਟ ਇਹਨਾਂ ਨੇ ਬਿਲਕੁਲ ਬਿਲਕੁਲ ਬਚਾਅ ਹੋ ਗਈ। ਆਸ ਪਾਸ ਦਾ ਬਹੁਤ ਜ਼ਿਆਦਾ ਬਚਾਅ ਹੋਇਆ, ਨਹੀਂ ਜਿਸ ਤਰ੍ਹਾਂ ਦਾ ਏਰੀਆ ਸੀ ਨਾਲ ਆਲੇ ਦੁਆਲੇ ਕੁਆਰ ਦੇ ਗਦਾਮ ਸੀ ਬਹੁਤ ਜ਼ਿਆਦਾ ਹਾਦਸਾ ਹੋ ਸਕਦਾ। ਇਹ ਤਾਂ ਇਹਨਾਂ ਦਾ ਦੱਸ ਸਕਦੇ ਵੀ ਇਹਨਾਂ ਨੇ ਮਟੀਰੀਅਲ ਕੀ ਇਕੱਠਾ ਕੀਤਾ ਹੈ ਅਤੇ ਕਿੰਨਾ ਕੀ ਸੀ ਇਹਦੀ ਕੋਸਟ ਕੀ ਹੈਗੀ ਹੈ, ਸਾਨੂੰ ਇਹਦੇ ਬਾਰੇ ਹੁਣ ਤਾਂ ਜਲੇ ਦੇ ਵਿੱਚ ਤਾਂ ਪਤਾ ਹੀ ਨਹੀਂ ਲੱਗਦਾ ਵੀ ਇਹ ਮਾਲ ਓਰਿਜਨਲ ਸੀ ਡੁਪਲੀਕੇਟ ਸੀ ਜਾਂ ਇਹਦੇ ਵਿੱਚ ਕੀ ਸੀ ਕੁਆਰ ਸੀਗਾ ਜਾਂ ਕਿੱਦਾਂ ਦਾ ਸੀ, ਐਸਟੀਮੇਟ ਨਹੀਂ ਲਗਾਇਆ ਜਾ ਸਕਦਾ ਇਸ ਚੀਜ਼ ਦਾ। ਆਪਾਂ ਨੂੰ ਗੱਡੀਆਂ ਦੀ ਕੋਈ ਗਿਣਤੀ ਨਹੀਂ ਕੀਤੀ, ਜਿਹੜੀਆਂ ਗੱਡੀਆਂ ਸਾਡੀਆਂ 10 ਗੱਡੀਆਂ ਜਿਹੜੀਆਂ ਸਟੇਸ਼ਨ ਤੋਂ ਮਾਰਚ ਕੀਤੀਆਂ ਸੀ ਉਹ ਕਦੇ ਕੋਈ ਐਮਬੀਡੀ ਮਾਲ ਤੋਂ ਹਾਂ ਅਪ ਡਾਊਨ ਲੱਗੇ ਰਹੇ, ਐਮਬੀਡੀ ਮਾਲ ਤੋਂ ਜਲੰਧਰ ਹਾਈਟ ਤੋਂ ਜਾਂ ਪੀਪੀਆਰ ਮਾਲ ਤੋਂ ਜਾਂ ਦਾਣਾ ਪਾਣੀ ਤੋਂ ਜਿੱਥੇ ਜਿੱਥੋਂ ਵੀ ਮਿਲਿਆ ਸਾਨੂੰ ਪਾਣੀ ਅਸੀਂ ਉੱਥੇ ਲੈ ਕੇ ਤੇ ਪਹੁੰਚ ਰਹੇ ਹਾਂ। ਪਟਿਆਲਾ ਕੇ ਸਨੋਰ ਰੋਡ ਪਰ ਪੜਤੇ ਅਦਵਾਲਾ ਪੀਰ ਕੇ ਨਜ਼ਦੀਕ ਇੱਕ ਝੁੱਗੀ ਮੇਂ ਭੀਸ਼ਣ ਆਗ ਲੱਗੀ। ਇਸ ਝੁੱਗੀ ਕੇ ਅੰਦਰ ਬੱਚੋਂ ਸਹਿਤ 15 ਲੋਕ ਬੈਠੇ ਥੇ। ਯੇ ਆਗ ਸ਼ਾਰਟ ਸਰਕਿਟ ਹੋਣੇ ਕੇ ਕਾਰਨ ਲੱਗੀ, ਜਿਸ ਕਾਰਨ ਪੂਰੀ ਝੁੱਗੀ ਜਲ ਕਰ ਰਾਖ ਹੋ ਗਈ। ਤੋ ਇਸ ਝੁੱਗੀ ਕੇ ਅੰਦਰ ਖੜਾ ਮੋਟਰਸਾਈਕਲ ਵ ਅਨਯ ਸਮਾਨ ਵੀ ਜਲ ਕਰ ਰਾਖ ਹੋ ਗਿਆ, ਔਰ ਝੁੱਗੀ ਕੇ ਅੰਦਰ ਸਿਲੰਡਰ ਪੜੇ ਹੋਏ ਥੇ, ਜਿਨਮੇ ਇੱਕ ਸਿਲੰਡਰ ਕੋ ਆਗ ਲੱਗਣੇ ਕੇ ਕਾਰਨ ਵਹਿ ਬਲਾਸਟ ਹੋ ਗਿਆ, ਜਬਕਿ ਬਾਕੀ 5 ਸਿਲੰਡਰ ਜਲ ਗਏ। ਤੋ ਵਹੀਂ ਇਸ ਘਟਨਾ ਕੇ ਬਾਅਦ ਝੁੱਗੀ ਮੇਂ ਰਹਿਣੇ ਵਾਲੇ ਪਰਿਵਾਰ ਕਾ ਰੋ ਰੋ ਕਰ ਬੁਰਾ ਹਾਲ ਹੈ। ਉਨਕਾ ਕਹਿਣਾ ਹੈ ਕਿ ਉਨਕੀ ਜੋ ਜਮ੍ਹਾਂ ਪੂੰਜੀ ਥੀ ਜੋ ਉਹਨਾਂ ਨੇ ਮਿਹਨਤ ਕਰ ਬਣਾਈ ਥੀ ਵਹਿ ਜਲ ਕਰ ਰਾਖ ਹੋ ਗਈ। ਵਹੀਂ ਮੌਕੇ ਪਰ ਪਹੁੰਚੇ ਫਾਇਰ ਬ੍ਰਿਗੇਡ ਕੇ ਅਧਿਕਾਰੀ ਰਾਜਿੰਦਰ ਕੌਸ਼ਲ ਨੇ ਬਤਾਇਆ ਕਿ ਉਹਨੇ ਘਟਨਾ ਕੀ ਜਾਣਕਾਰੀ ਮਿਲੀ ਥੀ, ਜਿਸ ਕੇ ਬਾਅਦ ਉਹਨੇ ਮੌਕੇ ਪਰ ਪਹੁੰਚ ਕਰ ਆਗ ਪਰ ਕਾਬੂ ਪਾ ਲਿਆ ਹੈ, ਲੇਕਿਨ ਪੀੜਿਤ ਪਰਿਵਾਰ ਕਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਮੇਰਾ ਨਾਮ ਸਵਰਨਿਕ ਹੋ ਰਿਹਾ ਹੈ। ਕਿਹੜੀ ਜਗ੍ਹਾ ਜੀ? ਇਹ ਹੈਗੀ ਜਸਮੀਨ ਕਲੋਨੀ ਆ, ਇਹ ਭਵਨ ਦੇ ਨਾਲ ਹੈ। ਹੋਇਆ ਕੀ ਬੀਬੀ? ਇਹ ਤਾਰਾਂ ਟੁੱਟ ਕੇ ਅੱਗ ਲੱਗੀ ਹੈ, ਤਾਰ ਲਮਕ ਦਿੱਤੀ
ਫੋਨ ਦੇਖੇ ਕੁਛ ਨਹੀਂ ਬਚਿਆ ਵੀਰੇ, ਸਿਲੰਡਰ ਤੇ 6 ਸਿਲੰਡਰ ਤੇ, ਉਹਨਾਂ ਮਾਤੇ ਇੱਕ ਬਚਿਆ ਝੂਠ ਨਹੀਂ ਬੋਲਣਾ, 2 ਫਰਿੱਜ ਤੇ ਮਾਰ ਪੇਟੀ ਪਲਕ ਭਰੇ ਵੇ ਸਮਾਨ ਦੇ, ਕੋਈ ਅੰਤ ਹੀ ਨਹੀਂ ਤਾਂ ਵੇ, ਅਣਗਿਣਤ ਸਮਾਨ ਤਾਂ ਵੀਰੇ, ਕਿਆ ਗਿਣਾ ਮੈਂ ਕਿਆ ਮੈਂ ਛੱਡਾਂ ਵੀਰੇ, ਮੇਰੇ ਪਾ ਕੱਖ ਮੰਜੀ ਵੀ ਨਹੀਂ ਬਚੀ, ਚੱਪਲਾਂ ਵੀ ਨਹੀਂ ਬਚੀਆਂ ਵੀਰੇ, ਮੈਂ ਲੁੱਟ ਗਈ ਅੱਜ ਮੇਰੇ ਪਾ ਪਾਣੀ ਪੀਣ ਨੂੰ ਵੀ ਭਾਂਡਾ ਨਹੀਂ। ਬੀਬੀ ਇਹ ਕੀ ਮਤਲਬ ਘਰ ਬਣਾਇਆ ਵੀ ਸੀ ਕਿ ਚੌਪੜੀ ਟਾਈਪ ਸੀ? ਚੌਪੜੀ ਸੀ ਵੀਰੇ, ਬਹੁਤ ਸੋਹਣੀ ਸੀ। ਇਹ ਬਿਜਲੀ ਦੀ ਤਾਰ ਗਿਰੀ ਉੱਪਰ ਤਾਂ ਕਰਕੇ ਅੱਗ ਲੱਗੀ? ਬਿਜਲੀ ਦੀ ਤਾਰ ਗਿਰੀ ਆ, ਟੁੱਟ ਕੇ ਬਿਜਲੀ ਦੀ ਤਾਰ ਗਿਰੀ ਆ ਵੀ। ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ ਤੁਸੀਂ? ਭਾਈ ਮੇਰੀ ਮਦਦ ਕਰੋ, ਵੱਧ ਤੇ ਵੱਧ ਮਦਦ ਮਦਦ ਕਰੋ ਜੀ ਸਾਡੀ। ਮੇਰੇ ਪਾ ਮੰਜਾ ਬਿਸਤਰਾ ਅੱਜ ਮੇਰੇ ਕੋਲ ਕੁਛ ਵੀ ਨਹੀਂ ਰਿਹਾ ਵੀ। ਬਿਜਲੀ ਬੋਰਡ ਦੀਆਂ ਤਾਰਾਂ ਕਰਕੇ ਨੁਕਸਾਨ ਹੋਇਆ ਭਾਈ, ਬਹੁਤ ਨੁਕਸਾਨ ਹੋ ਗਿਆ ਬਿਜਲੀ ਬੋਰਡ ਦੀ ਤਾਰ। ਮੈਂ ਬਾਥਰੂਮ ਕਰਕੇ ਨਿਹਣੇ ਸਮਾਂ ਕਿਸੇ ਕਿ ਚੁੱਕੇ ਉੱਠੀ ਆ, ਉੱਠ ਨਹੀਂ ਤਾਂ ਹੁੰਦਾ, ਮੈਂ ਬਿਮਾਰ ਹਾਂ, ਪੱਥਰੀਆਂ ਦੀ ਮਰੀਜ਼ ਹੈ। ਬੀਬੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਜਾਨੀ ਨੁਕਸਾਨ ਨਹੀਂ ਮੇਰਾ ਹੋਇਆ, ਬਾਕੀ ਕੁਛ ਰਿਹਾ ਹੀ ਨਹੀਂ, ਕੁਛ ਨਹੀਂ ਰਿਹਾ ਵੀਰੇ, ਤਾਰਾਂ ਨਾਲੇ ਅੱਗ ਲੱਗੀ। ਕਿੰਨੇ ਜਣੇ ਸੀਗੇ ਬੀਬੀ? ਅਸੀਂ 3 ਮੇਰੀਆਂ ਪੋਤੀਆਂ, ਇੱਕ ਦੋਤਾ, ਇੱਕ ਪੋਤਾ, 3 2 ਮੁੰਡੇ, ਬਹੂਆਂ 2, ਮੈਂ, ਮੇਰੇ ਘਰ ਵਾਲਾ, ਸਕਿਉਰਟੀ ਗਾਰਡ ਲੱਗਿਆ। 12-13 ਬੰਦੇ ਸੀ? 12-13 ਬੰਦੇ ਸੀ ਵੀਰੇ, ਬਚ ਗਏ, ਪਰ ਭੱਜ ਭੱਜ ਕੇ ਬਚੇ ਆ। ਸਰ ਸਾਡੇ ਕੋਲ ਕੋਈ ਕੰਟਰੋਲ ਰੂਮ ਤਾਂ ਸੂਚਨਾ ਨਹੀਂ ਸੀ, ਕੋਈ ਸਨੋਰ ਰੋਡ 'ਤੇ ਅੱਧਾ ਲਪੀਰ ਤੋਂ ਅੱਗੇ ਜੈਸਮੀਨ ਕਲੋਨੀ ਆ, ਕੋਈ ਉੱਥੇ ਕੋਈ ਝੌਂਪੜੀ ਬਣੀ ਸੀ, ਉਹਦੇ ਵਿੱਚ ਅੱਗ ਲੱਗੀ ਹੋਈ ਹੈ। ਮੌਕੇ 'ਤੇ ਅਸੀਂ ਸਾਡੀ ਟੀਮਾਂ ਰਵਾਨਾ ਕਰਤੀਆਂ, ਮੌਕੇ 'ਤੇ ਟੀਮ ਪਹੁੰਚੀ ਤਾਂ ਆ ਕੇ ਦੇਖਿਆ ਕਿ ਝੌਂਪੜੀ ਸੀ ਜਿਹਦੇ ਵਿੱਚ ਪਰਿਵਾਰ ਦੇ ਕੋਈ 10-15 ਮੈਂਬਰ ਰਹਿ ਰਹੇ ਸੀ, ਅਤੇ ਤਾਰਾਂ ਸ਼ੋਰਟ ਸਰਕਟ ਹੋਣ ਕਾਰਨ, ਉੱਪਰ ਜਾਂਦੀਆਂ ਜਿਹੜੀਆਂ ਮੇਨ ਬਿਜਲੀ ਦੀਆਂ ਤਾਰਾਂ ਸ਼ੋਰਟ ਸਰਕਟ ਹੋਣ ਕਾਰਨ ਉਹਨਾਂ ਝੌਂਪੜੀ ਨੂੰ ਅੱਗ ਲੱਗ ਗਈ, ਅਤੇ ਸਾਡੀ ਟੀਮ ਨੇ ਬੜੀ ਮੁਸ਼ਕਲ ਨਾਲ ਜਿਹੜਾ ਆ ਕੇ ਕੰਟਰੋਲ ਕੀਤਾ ਅੱਗ 'ਤੇ, ਅਤੇ ਇੰਨਾ ਸ਼ੁਕਰ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਸ ਦੌਰਾਨ, ਕਿਉਂਕਿ ਪਰਿਵਾਰ ਦੇ ਮੇਰੇ ਸਾਰੇ ਮੈਂਬਰ ਪਹਿਲਾਂ ਹੀ ਨਿਕਲ ਚੁੱਕੇ ਸਨ, ਪਰੰਤੂ ਉਹਨਾਂ ਦਾ ਜਿਹੜਾ ਮਾਲੀ ਨੁਕਸਾਨ ਹੈ ਤੁਸੀਂ ਦੇਖ ਹੀ ਰਹੇ ਹੋਵੋਗੇ ਪਿੱਛੇ, ਤਾਂ ਕਾਫੀ ਜ਼ਿਆਦਾ ਨੁਕਸਾਨ ਹੈ, ਬੇਚਾਰੇ ਗਰੀਬ ਬੰਦੇ ਹੈ, ਦੋਨੋਂ ਤਿੰਨੋਂ ਭਾਈਆਂ ਦਾ ਸਾਰਾ ਨੁਕਸਾਨ। ਕਿੰਨੀ ਗੱਡੀਆਂ ਲੱਗੀਆਂ ਅੱਗ ਬੁਝਾਉਣ? ਇੱਕ ਫਾਇਰ ਟੈਂਡਰ ਅਸੀਂ ਮੌਕੇ 'ਤੇ ਭੇਜਤਾ ਸੀ, ਉਸ ਤੋਂ ਬਾਅਦ ਮੈਂ ਵੀ ਆ ਗਿਆ ਸੀਗਾ ਮੌਕੇ 'ਤੇ, ਅਤੇ ਦੂਜਾ ਫਾਇਰ ਟੈਂਡਰ ਮੰਗਾ ਲਿਆ, ਹੁਣ ਦੂਜਾ ਫਾਇਰ ਟੈਂਡਰ ਵੀ ਔਨ ਦਾ ਵੇ ਹੈ, ਨਾਲ ਦੀ ਨਾਲ ਅਸੀਂ ਕੰਟਰੋਲ ਕਰਦੇ। ਹੁਣ ਅੱਗ 'ਤੇ ਕੰਟਰੋਲ ਹੈ ਸਰ? ਹਾਂ, ਆਲਮੋਸਟ ਅੱਗ 'ਤੇ ਕੰਟਰੋਲ ਹੈ, ਥੋੜ੍ਹੀ ਬਹੁਤੀ ਜਿਹੜੀ ਰਹਿ ਗਈ ਹੈ ਸਰ ਉਹ ਕੰਟਰੋਲ ਕਰਕੇ। ਜਲੰਧਰ ਕੇ ਲਾਡੋਵਾਲੀ ਰੋਡ ਪਰ ਸਥਿਤ ਸਰਕਾਰੀ ਬਿਲਡਿੰਗ ਮੇ ਆਗ ਲੱਗਣੇ ਕਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਖਾਲੀ ਪਲਾਟ ਮੇ ਆਗ ਲੱਗ ਗਈ, ਇਸ ਦੌਰਾਨ ਘਟਨਾ ਕੀ ਸੂਚਨਾ ਸਥਾਨੀਏ ਲੋਗੋ ਦੁਆਰਾ ਦਮਕਲ ਵਿਭਾਗ ਕੋ ਦੀ ਗਈ, ਤੋ ਵਹੀ ਮੌਕੇ ਪਰ ਪਹੁੰਚੀ ਦਮਕਲ ਵਿਭਾਗ ਕੀ ਟੀਮ ਦੁਆਰਾ ਆਗ ਪਰ ਕਾਬੂ ਪਾਇਆ ਜਾ ਰਹਾ ਹੈ। ਗਨੀਮਤ ਇਹ ਰਹੀ ਕਿ ਹਾਦਸੇ ਮੇ ਕੋਈ ਜਾਨੀ ਨੁਕਸਾਨ ਨਹੀਂ ਹੁਆ, ਕਾਫੀ ਹੱਦ ਤੱਕ ਆਗ ਪਰ ਕਰਮੀਓ ਦੁਆਰਾ ਕਾਬੂ ਪਾ ਲਿਆ ਗਿਆ ਹੈ। ਹਾਲਾਂਕਿ ਅਭੀ ਵੀ ਕਹੀਂ ਕਹੀਂ ਪਰ ਆਗ ਲੱਗੀ ਹੋਈ ਹੈ, ਆਗ ਲੱਗਣੇ ਕੇ ਕਾਰਨੋਂ ਕਾ ਅਭੀ ਪਤਾ ਨਹੀਂ ਚੱਲ ਪਾਇਆ ਹੈ। ਗੌਰਤਲਬ ਰਹੇ ਕਿ 24 ਘੰਟੋਂ ਮੇ ਆਗ ਲੱਗਣੇ ਕੀ ਇਹ ਦੂਸਰੀ ਘਟਨਾ ਸਾਹਮਣੇ ਆਈ ਹੈ। ਵੇ ਮੌਕੇ ਪਰ ਮੌਜੂਦ ਚੌਕੀਦਾਰ ਨੇ ਬਤਾਇਆ ਕਿ ਸ਼ਰਾਰਤੀ ਤੱਤਵੋਂ ਦੁਆਰਾ ਆਗ ਲਗਾਈ ਗਈ ਹੈ, ਇਸ ਦੌਰਾਨ ਉਸਨੇ ਆਗ ਲੱਗਣੇ ਕੀ ਸੂਚਨਾ ਦਮਕਲ ਵਿਭਾਗ ਕੋ ਦੀ, ਜਿਸਕੇ ਬਾਅਦ ਮੌਕੇ ਪਰ ਪਹੁੰਚ ਕਰ ਦਮਕਲ ਵਿਭਾਗ ਕੀ ਟੀਮ ਦੁਆਰਾ ਆਗ ਪਰ ਕਾਬੂ ਪਾਇਆ ਗਿਆ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਰਜਨੀਸ਼ ਸ਼ਰਮਾ ਕੀ ਰਿਪੋਰਟ। ਐਸੇ ਯਹਾਂ ਪਰ ਆਗ ਕੈਸੇ ਲਗੀ ਹੈ ਯੇ? ਆਗ ਕੋਈ ਹਮ ਲੋਗ ਹਸਪਤਾਲ ਗਏ ਥੇ, ਉਸਮੇ ਗੁਨਾਨਕ ਹਸਪਤਾਲ। ਠੀਕ ਹੈ। ਹਮ ਲੋਗ ਉਧਰ ਸੇ ਆਏ ਤਾਂ ਖਾਣਾ ਖਾਣੇ ਕਾ ਕਮਰੇ ਮੇ ਚਲੇ ਗਏ, ਉਸਕੇ ਬਾਅਦ ਪਤਾ ਨਹੀਂ ਕੌਣ ਸਰਾਬ ਕਰ ਗਿਆ। ਅੱਛਾ, ਮਤਲਬ ਆਪ ਲੋਗ ਕੋ ਪਤਾ ਨਹੀਂ ਹੈ? ਹਮ ਲੋਗ ਕੋ ਪਤਾ ਹੀ ਨਹੀਂ। ਆਪ ਲੋਗ ਯਹੀਂ ਪਰ ਰਹਤੇ ਹੋ? ਯਹੀਂ ਰਹਤੇ ਹੋ। ਆਪ ਕੋਈ ਕਾਮ ਵੀ ਕਰਤੇ ਹੋ ਯਹਾਂ ਪਰ? ਸਰਕਾਰੀ ਡਿਊਟੀ ਹਾਂ ਮੈਂ, ਸਰਕਾਰ ਚੌਕੀਦਾਰ ਹੈ। ਅੱਛਾ, ਚੌਕੀਦਾਰ ਹੋ। ਇਸਕੇ ਆਸ ਪਾਸ ਕੌਣ ਸੀ ਬਿਲਡਿੰਗ ਹੈ ਜਹਾਂ ਪਰ ਇਹ ਆਗ ਲਗੀ ਹੈ? PWC ਹੈ, ਨਿਊ ਬਾਰਾਦਰੀ। ਨਿਊ ਬਾਰਾਦਰੀ, ਠੀਕ ਹੈ। ਤਾਂ ਮਤਲਬ ਆਪਕੋ ਪਤਾ ਹੀ ਲਗਾ ਕਿਸ ਕਾਰਨ ਕਰਕੇ ਆਗ ਲੱਗੀ? ਹਮ ਲੋਗ ਪਤਾ ਹੀ ਲਗਾ, ਬਾਅਦ ਜਬ ਆਗ ਲੱਗੀ ਤਾਂ ਹਮ ਲੋਗ ਬਾਹਰ ਨਿਕਲੇ ਤਾਂ ਫਟਾਫਟ ਫੋਨ ਕੀਆ, ਫੋਨ ਕੀਆ, ਫੋਨ ਕਰਕੇ ਫਿਰ ਹਮ ਫਟਾਫਟ ਗਾੜੀ ਆ ਗਈ ਹੈ। ਕੋਈ ਜਾਨ ਮਾਨ ਕਾ ਨੁਕਸਾਨ ਤਾਂ ਨਹੀਂ ਹੋਇਆ? ਕੁਛ ਨਹੀਂ, ਕੁਛ ਨਹੀਂ।
ठीक है, तो फायर ब्रिगेड की टीम आ चुकी है मौके पर, 2-4 मिनट में ही आ गई है। ठीक है, तो मतलब आग पर काबू पा लिया गया। आप सुप्रीमो अरविंद केजरीवाल और मुख्यमंत्री पंजाब भगवंत सिंह मान सचखंड श्री हरिमंदिर साहिब में नतमस्तक होने के लिए पहुंचे। इस मौके पर लोकसभा क्षेत्र अमृतसर से आम आदमी पार्टी के उम्मीदवार और कैबिनेट मंत्री कुलदीप सिंह धालीवाल भी उनके साथ मौजूद रही। सचखंड श्री हरिमंदिर साहिब में नतमस्तक होने के बाद वे श्री दुर्गियाना मंदिर में भी नतमस्तक होने के लिए पहुंचे, जिसके पश्चात आप कन्वीनर अरविंद केजरीवाल और मुख्यमंत्री भगवंत सिंह मान ने कुलदीप सिंह धालीवाल के पक्ष में एक रोड शो निकाला। इस रोड शो के दौरान अरविंद केजरीवाल ने लोगों से आम आदमी पार्टी के उम्मीदवार कुलदीप सिंह धालीवाल के लिए समर्थन मांगा। इस दौरान उन्होंने कहा कि अगर केंद्र में मोदी का बहुमत आ गया तो देश में पूरी तरह से तानाशाही आ जाएगी। उन्होंने कहा कि ये आम चुनाव नहीं बल्कि बहुत ही खास चुनाव है। इस मौके पर आम आदमी पार्टी के उम्मीदवार कुलदीप सिंह धालीवाल ने कहा कि इस बार वे उन्हें जेल नहीं जाने देंगी, इस बार उनकी जीत होगी और आम आदमी पार्टी की जीत होगी। जनता उनसे बहुत प्यार करती है, इसलिए पंजाब की 13 सीटों पर रिकॉर्ड तोड़ जीत हासिल कर उन्हें लोग संसद में भेजेंगे। अमृतसर से हलचल के लिए सुनील खोसला की रिपोर्ट। आम आदमी पार्टी के राष्ट्रीय कन्वीनर और दिल्ली के मुख्यमंत्री अरविंद केजरीवाल जी, आप सब जानते हैं कि पूरे देश में इस वक्त अरविंद केजरीवाल जी का क्रेज़ है और पंजाब तो आम आदमी पार्टी की कर्म भूमि है, चाहे वो 2014 का चुनाव हो, 17 का चुनाव हो या 22 का ऐतिहासिक चुनाव हो, जब पंजाब की जनता ने भगवंत मान जी को एक हिस्टोरिक मैंडेट दिया था। तो अरविंद जी कैंपेन के लिए जो फर्जी मुकाबला, जो फर्जी केस, जो फर्जी मुकदमा भाजपा ने फ्रेम कर रखा है, उसमें सुप्रीम कोर्ट ने अरविंद जी को राहत दी है और वो पूरे देश में सच का मिसाल लेकर जा रहे हैं और पंजाब भी आए हैं और हम सब आम आदमी पार्टी के सारे सिपाही उनका स्वागत कर रहे हैं। कल उन्होंने दरबार साहिब में मत्था टेका, दुर्गियाना मंदिर मत्था टेका और आज हम सब साथियों को के लिए हम सब की वो प्रेरणा है, हम सब की वो इंस्पिरेशन है। देखो जी, बहुत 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 पंजाब पहला भी 13-0 सी, हुण होर सानू बल मिले है। पर हाँ, मैं जरूर कहूँगा पूरे देश के विच भाजपा जिहड़ा है अज इस हर शख्स ये गल मानता है कि भाजपा का जिहड़ा नंबर है वो रोज़ डाउन जा रहा, तो इस बारी कोई 400 पार नहीं, इस बारी बेड़ा भी पार नहीं होगा, तो इस बारी इंडिया अलायंस की सरकार होगी। मैं संजय सिंह जी माननीय सांसद साहब ने इत्थे स्टेटमेंट दी है, तुसीं मेरे तो पंजाब के मसले श्री आनंदपुर साहब के उत्ते कोई, आनंदपुर साहब तो असी, मैं दशमेश पिता जी दी तो कोर्ट आसरा लेके उन्हों का आशीर्वाद लेके गल कहना, श्री आनंदपुर साहब हल्के तो सरदार मालविंदर सिंह कंग वड्डे मार्जन दे नाल जित दर्ज करे। मैं धन्यवाद करता है अपनी पार्टी का जिन्होंने मेरे ते माण बख्शिया और मैं रहनी हाँ सदा, और साड़ी कोशिश है भी इस बार लोग जिहड़ा फतवा देणगे वो जिहड़ा फतवा है एक वक्खरा नज़र आऊगा, क्योंकि साढ़े गुरदासपुर के लोगों ने एक्टरां नूं भी वोटां पाईआं, लीडरां नूं भी पाईआं, इस बार पहली बार होगा भी वोट जिहड़ी आ आम घरां दे लोकां नूं, आम घरां दे मुद्दे इंडस्ट्री है जी, मुद्दा बार्डर एरिया है, नशे का है जी, मुद्दा मैं कह सकदा भी हॉस्पिटल कोई वड्डा नहीं हैगा उत्थे जी, मुद्दा जिहड़ा हर हल्के दे जिहड़े सेंटर नाल रिलेटड कई मुद्दे ने जी। सो कहण दा भाव रात दिन जिहड़े आ वर्क कर रहे हैं, ग्राउंड लैवल से जाके लोगों को पूछ रहे हैं, दुख की गल ये 75 साल सार ही नहीं लई किसी, पर हुण उन्हां दे हक्कां की गल जरूर करांगे जे जिता के।
ਦੇਖੋ ਜੀ, ਸਭ ਤੋਂ ਵੱਡੀ ਗੱਲ ਇਹ ਹੈ ਵੀ ਮੈਨੂੰ ਕਈ ਕਾਂਗਰਸੀ ਵੀ ਮਿਲਦੇ, ਕਈ ਬੀਜੇਪੀ ਵਾਲੇ ਵੀ ਮਿਲਦੇ, ਕਈ ਅਕਾਲੀ ਵੀ ਮਿਲਦੇ। ਕਦੇ ਹੈ ਭਾਵੇਂ ਆਪਾਂ ਪੱਕੇ ਹਾਂ, ਪਰ ਅਸੀਂ ਪਹਿਲਾਂ ਜਿਹੜੀਆਂ ਵੋਟਾਂ ਸੀ ਉਹ ਅਸੀਂ ਉਧਰਲੇ ਪਾਸੇ ਸਾਡੀਆਂ 2 ਸੀਟਾਂ ਜਿੱਤੀਆਂ ਸੀ, ਬਾਕੀ ਸੀਟਾਂ ਕਾਂਗਰਸ ਨੂੰ ਪੈ ਗਈਆਂ, ਬੀਜੇਪੀ ਨੂੰ 1 ਪੈ ਗਈ। ਪਰ ਹੁਣ ਲੋਕ ਕਹਿੰਦੇ ਨੇ ਉਦੋਂ ਅਸੀਂ ਵੋਟਾਂ ਪਾਈਆਂ ਨਹੀਂ ਸੀ, ਪਰ ਹੁਣ ਇਸ ਵਾਰ ਵੋਟਾਂ ਅਸੀਂ ਆਮ ਆਦਮੀ ਪਾਰਟੀ ਨੂੰ ਪਾਉਣੀਆਂ। ਮੈਂ ਪੁੱਛਿਆ ਕਿਉਂ, ਕਹਿੰਦੇ ਯਾਰ ਅਸੀਂ ਮਾਨ ਸਾਹਿਬ ਨੂੰ ਪੁੱਛਿਆ ਵੀ ਨਹੀਂ, ਵੋਟ ਵੀ ਨਹੀਂ ਪਾਈ, ਵਿਰੋਧਤਾ ਵੀ ਕਰਦੇ ਰਹੇ, ਪਰ ਬਿੱਲ ਹੁਣ ਸਾਡੇ ਵੀ 0 ਆ ਰਹੇ, ਕਿਉਂ ਨਾ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ। ਲੋਕ ਤਿਆਰ ਬੈਠੇ, ਜਦੋਂ ਸੰਗਤ ਦੀ ਕਚਹਿਰੀ 'ਚ ਹੋਈਏ ਟੱਕਰ ਜਿਹੜੀ ਹੈ ਲੋਕ ਬਣਾਉਂਦੇ ਹੁੰਦੇ ਨੇ, ਔਰ ਫਤਵਾ ਵੀ ਜਿਹੜਾ ਲੋਕ ਦਿੰਦੇ ਹੁੰਦੇ ਨੇ। ਇਹ ਲੋਕਾਂ ਦੀ ਲੜਾਈ ਮੈਂ ਲੜ ਰਿਹਾ, ਔਰ ਲੋਕ ਜਿਹੜੀ ਹੈ ਮੇਰੀ ਲੜਾਈ ਵਿਰੁੱਧ। ਇਹ ਵਿਹਲੇ ਨੇ, ਮੁੱਦਿਆਂ 'ਤੇ ਨਹੀਂ ਗੱਲ ਹੁੰਦੀ ਕੋਈ ਵੀ, ਇਹ ਵੀਡੀਓ ਐਡਿਟ ਕਰਕੇ ਜ਼ਰੂਰ ਬੋਲਦੇ ਨੇ। ਪਰ ਮੈਨੂੰ ਇਸ ਗੱਲ ਦੀ ਮੈਂ ਕਹਿ ਸਕਦਾ ਵੀ ਖੁਸ਼ੀ ਵੀ ਆ ਵੀ ਜਿੱਥੇ ਕੰਮ ਮੈਂ ਨਹੀਂ ਪਹੁੰਚ ਸਕਦਾ ਮੈਨੂੰ ਅਮਰੀਕਾ ਕੈਨੇਡਾ ਤੋਂ ਟੈਲੀਫੋਨ ਆ ਜਾਂਦੇ ਨੇ ਤੁਹਾਡੀ ਵੀਡੀਓ ਆਈ। ਸੋ ਕਹਿਣ ਦਾ ਭਾਵ ਮੈਂ ਧੰਨਵਾਦ ਕਰਦਾ ਵੀ ਜਿਹੜੀ ਪਬਲਿਸਿਟੀ ਹੈ ਜਿਹੜੀ ਉਹਦੇ ਵਿਰੋਧੀ ਕਰ ਹੀ ਰਹੇ ਨੇ, ਮੇਰੀ ਬਹੁਤ ਵਧੀਆ ਮੈਂ ਰਹਿਣੀ ਆ ਕਿਉਂਕਿ ਮੇਰੇ ਫੋਲੋਵਰ ਵੀ ਦਿਨੋ ਦਿਨ ਵੱਧ ਰਹੇ ਨੇ। ਦੇਖੋ ਜੀ, ਅੱਜ ਆਏ ਨੇ ਸਰ ਹੁਣੀ, ਔਰ ਖੁਸ਼ਖਬਰੀ ਕੋਈ ਨਾ ਕੋਈ ਮੈਨੂੰ ਲੱਗਦਾ ਹੋਰ ਦੇ ਕੇ ਜਾਣਗੇ ਪੰਜਾਬ ਵਾਸੀ। ਇਸ ਇਕੱਤਰਤਾ ਦੇ ਵਿੱਚ ਅੰਮ੍ਰਿਤਸਰ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਜਿਹੜੀ ਇਕੱਤਰਤਾ ਕੀਤੀ ਗਈ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਦੇ, ਸਾਡੇ ਸੀ ਐੱਮ ਸਾਹਿਬ ਭਗਵੰਤ ਸਿੰਘ ਮਾਨ ਜੀ ਅੱਜ ਇਸ ਇਕੱਤਰਤਾ ਨੂੰ ਸੰਬੋਧਨ ਕਰਨਗੇ। ਸੋ ਜਿਹੜੀ ਹੁਣ ਇਲੈਕਸ਼ਨ ਹੋ ਰਹੀ ਹੈ ਇਹਦੇ ਸੰਬੰਧ ਦੇ ਵਿੱਚ ਜਿਹੜੇ ਆ ਉਹ ਆਪਣੇ ਵਿਚਾਰ ਪੇਸ਼ ਕਰਨਗੇ, ਅੱਗੇ ਦੀ ਰਣਨੀਤੀ ਜਿਹੜੀ ਆ ਉਹ ਦੱਸਣਗੇ, ਅਤੇ ਪੰਜਾਬ ਦੇ ਵਿੱਚ 13-0 ਕਿੱਦਾਂ ਕਰਨੀ ਉਹਦੇ ਬਾਰੇ ਅੱਜ ਸਾਰੇ ਵਿਚਾਰ ਪ੍ਰਾਂਤਰੀ ਖੁੱਲ੍ਹ ਕੇ ਕੀਤੇ ਜਾਣਗੇ। ਸੋ ਸਾਰੇ ਪੰਜਾਬ ਦੇ ਵਿਧਾਇਕ, ਮੰਤਰੀ ਸਾਹਿਬਾਨ ਅਤੇ ਚੇਅਰਮੈਨ ਸਾਹਿਬਾਨ ਸਾਰਾ ਇੱਥੇ ਵੱਡਾ ਇਕੱਠ ਕੀਤਾ ਗਿਆ ਮਲਵੀ ਗਾਰਡਨ ਅਮਰੀਕਾ ਬਾਈਪਾਸ 'ਤੇ। ਸੋ ਇਹ ਜਿਹੜਾ ਵੱਡਾ ਇਕੱਠ, ਠਾਠਾ ਮਾਰਦਾ ਇਕੱਠ, ਇਹ ਦਰਸਾਉਂਦਾ ਕਿ ਪੰਜਾਬ ਦੇ ਵਿੱਚ ਐਤਕਾਂ ਜਿਹੜਾ 13-0 ਹੋਣ ਜਾ ਰਹੀ ਹੈ, ਕਿਉਂਕਿ ਸਾਡੇ ਸੀ ਐੱਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਨਾਰਾ ਦਿੱਤਾ ਕਿ ਪੰਜਾਬ ਬਣੇਗਾ ਇਸ ਵਾਰ ਦੇਸ਼ ਦਾ ਹੀਰੋ ਕਰ ਦਿਆਂਗੇ 13-0। ਸੋ ਉਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਕੱਲ੍ਹ ਦਾ ਰੋਡ ਸ਼ੋਅ ਬਹੁਤ ਜ਼ਿਆਦਾ ਕਾਮਯਾਬ ਰਿਹਾ ਜੀ। ਇਹਦੇ 'ਚ ਜੇਲ੍ਹ ਤੋਂ ਛੁੱਟਣ ਤੋਂ ਬਾਅਦ ਸਾਡੇ ਸੁਪਰੀਮ ਅਰਵਿੰਦ ਕੇਜਰੀਵਾਲ ਦੀ ਕੇਜਰੀਵਾਲ ਜੀ ਕੱਲ੍ਹ ਪਹਿਲੀ ਵਾਰੀ ਅੰਮ੍ਰਿਤਸਰ ਆਏ, ਤੋਂ ਇੱਕ ਭਰਵਾਂ ਹੁੰਗਾਰਾ ਜਿਹੜਾ ਵਲੰਟੀਅਰਾਂ ਦਾ ਮਿਲਿਆ ਉਹਨਾਂ ਨੂੰ, ਵਲੰਟੀਅਰ ਦੇ ਵਿੱਚ ਬਹੁਤ ਜੋਸ਼ ਉਤਸ਼ਾਹ ਸੀ ਜਿਹਦੇ ਕਰਕੇ ਜਿਹੜਾ ਇਹ ਰੋਡ ਸ਼ੋਅ ਬਹੁਤ ਸਫਲ ਹੋਇਆ। ਸੋ ਬਹੁਤ ਵੱਡੀਆਂ ਸ਼ੁਭਕਾਮਨਾਵਾਂ ਜਿਹੜੀਆਂ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪ੍ਰਾਪਤ ਹੋਈਆਂ। ਬੀਜੇਪੀ ਦਾ ਨਾਰਾ 400 ਪਾਰ ਜਿਹੜਾ ਉਹ ਪੁਰਾਣਾ ਹੋ ਚੁੱਕਾ ਹੈ ਜੀ। ਹੁਣ 4 ਗੇਟ ਦੀ ਜਿਹੜੀ ਇਲੈਕਸ਼ਨ ਹੋ ਚੁੱਕੀ ਉਹਦੇ 'ਚ ਬੀਜੇਪੀ ਹੁਣ ਕਦੀ ਵੀ 400 ਪਾਰ ਦਾ ਨਾਰਾ ਨਹੀਂ ਦਿੰਦੀ। 220 ਹੁਣ ਪਾਰ ਨੂੰ ਛੱਡ ਕੇ ਬੀਜੇਪੀ ਦਾ ਅੰਤਮ ਸੰਸਕਾਰ ਵਾਲੇ ਬੰਨੇ ਆ ਜੀ। ਬੀਜੇਪੀ 400 ਪਾਰ ਨਹੀਂ ਕਦੀ ਨਹੀਂ ਜਾ ਸਕਦੀ, 150 ਤੋਂ ਉੱਪਰ ਸੀਟ 1 ਨਹੀਂ ਇਹਨਾਂ ਨੂੰ ਆਉਣੀ। ਸੋ ਇੰਡੀਆ ਅਲਾਇੰਸ ਦੀ ਜਿਹੜੀ ਸਰਕਾਰ ਆ, ਭਾਰਤ ਸਰਕਾਰ ਬਣ ਜਾ ਰਹੀ ਆ, ਸੋ ਇਸ ਦੇ ਵਿੱਚ ਆਮ ਆਦਮੀ ਪਾਰਟੀ ਜ਼ਰੂਰ ਭਾਈਵਾਲ ਹੋਏਗੀ। ਦੇਖੋ, ਅੱਜ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਰੇ MLA ਸਾਹਿਬਾਨ ਦੀ, ਸਾਰੇ ਮਿਨਿਸਟਰ ਸਾਹਿਬਾਨ ਦੀ, ਸਾਰੇ ਚੇਅਰਮੈਨ ਸਾਹਿਬਾਨ, ਸਾਡੇ ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ ਦੀ ਇੱਕ ਮੀਟਿੰਗ ਲੈਣ ਲਈ ਪਹੁੰਚ ਰਹੇ ਨੇਗੇ। ਔਰ ਮੈਂ ਸਮਝਦਾ ਇਹਦੇ ਨਾਲ ਇੱਕ ਵੱਡਾ ਹੁਲਾਰਾ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਨੂੰ ਮਿਲੇਗਾ, ਔਰ 13-0 ਦਾ ਜੋ ਮਿਸ਼ਨ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਉਹ ਫਤਿਹ ਹੋਊਗਾ। ਸੋ ਅੱਜ ਸਾਡੀ ਚੋਣ ਮੁਹਿੰਮ ਨੂੰ 4 ਚੰਨ ਲਾਉਣ ਲਈ ਸਾਡੇ ਕੌਮੀ ਕਨਵੀਨਰ ਜੀ ਆ ਰਹੇ ਨੇ, ਉਹਨਾਂ ਦਾ ਸਵਾਗਤ ਹੈ, ਵੈਲਕਮ। ਪਾਰਟੀ ਨੂੰ ਕਿੰਨੀ ਮਜ਼ਬੂਤੀ ਮਿਲੀ ਹੈ ਜੀ ਕੇਜਰੀਵਾਲ ਸਾਹਿਬ ਦੇ? ਬਿਲਕੁਲ, ਮੈਂ ਸਮਝਦਾ ਦੇਸ਼ ਜਾਣਦਾ ਗਾ ਕਿ ਅਰਵਿੰਦ ਕੇਜਰੀਵਾਲ ਜੀ ਦੇ ਉੱਪਰ ਇੱਕ ਝੂਠਾ ਫਰਜ਼ੀ ਕੇਸ ਭਾਰਤੀ ਜਨਤਾ ਪਾਰਟੀ ਨੇ ਬਣਾਇਆ ਗਾ, ਔਰ ਭਾਰਤੀ ਜਨਤਾ ਪਾਰਟੀ ਦੇ ED ਵਿੰਗ ਨੇ ਬਣਾਇਆ ਗਾ, ਇਹ ਦੇਸ਼ ਜਾਣਦਾ ਗਾ। ਔਰ ਦੇਸ਼ ਦੀ ਸਰਵਉੱਚ ਅਦਾਲਤ ਜਿਹੜੀ ਆ ਸੁਪਰੀਮ ਕੋਰਟ, ਉਹਨਾਂ ਨੇ ਅੰਟੈਰਮ ਰਾਹਤ ਦਿੱਤੀ ਆ। ਸੋ ਉਸ ਰਾਹਤ ਦੇ ਤਹਿਤ
ਕਿ ਚੋਣ ਪ੍ਰਚਾਰ ਕਰ ਸਕਦੇ ਨੇ। ਇਹ ਵੱਡੀ ਗੱਲ ਆ ਕਿ ਲੋਕਤੰਤਰ ਨੂੰ ਬਚਾਉਣ ਦੇ ਲਈ ਲੋਕਤੰਤਰ ਕੀ ਆ ਕਿ ਸਾਰੀਆਂ ਪਾਰਟੀਆਂ ਆਪਣੀ ਆਪਣੀ ਗੱਲ ਲੋਕਾਂ 'ਚ ਜਾ ਕੇ ਰੱਖਣ ਔਰ ਉਸ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ। ਔਰ ਇਹ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ ਜੋ ਰਾਹਤ ਦਿੱਤੀ ਆ, ਚੋਣ ਜਿਹੜਾ ਰਿਲੀਫ ਦਿੱਤੀ ਹੈਗੀ, ਬੇਲ ਹੋਈ ਹੈਗੀ। ਸੋ ਮੈਂ ਸਮਝਦਾ ਸਾਡੀ ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਪਤਾ ਲੱਗਦਾ ਗਾ ਕਿ ਅੱਜ ਸਾਡੀ ਸੁਪਰੀਮ ਕੋਰਟ ਨੂੰ ਵੀ ਇਸ ਗੱਲ 'ਚ ਦਖਲ ਦੇਣਾ ਪੈ ਰਿਹਾ ਕਿ ਲੋਕਤੰਤਰ ਬਚਾਉਣਾ ਗਾ। ਸੋ ਭਾਰਤੀ ਜਨਤਾ ਪਾਰਟੀ ਲੋਕਤੰਤਰ ਦੀ ਕਾਤਲ ਬਣੀ ਹੋਈ ਆ, ਦੁਸ਼ਮਣ ਬਣੀ ਹੋਈ ਆ, ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨ ਦੀ ਭਾਰਤੀ ਜਨਤਾ ਪਾਰਟੀ ਨਿਸ਼ਾਨੀ ਹੋਈ ਆ। ਸੋ ਦੇਸ਼ ਦੇ ਲੋਕ ਇਕਜੁੱਟ ਨੇਗੇ, ਇਕਮੁੱਠ ਨੇਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਜਵਾਬ ਦੇਣਗੇ। ਅਰਵਿੰਦ ਕੇਜਰੀਵਾਲ ਜੀ, ਆਮ ਆਦਮੀ ਪਾਰਟੀ ਜਿਹੜੀ ਆ ਵੱਡੀ ਲੀਡ ਲੈ ਕੇ ਜਿੱਤ ਪ੍ਰਾਪਤ ਕੀਤੀ। ਸਵਾਤੀ ਮਾਲੀਵਾਲ ਦੇ ਮਾਮਲੇ 'ਚ FIR ਦਰਜ ਕੀਤੀ ਗਈ ਦਿੱਲੀ ਪੁਲਿਸ ਵੱਲੋਂ, ਜਿਹੜੇ ਕੇਜਰੀਵਾਲ ਜੀ ਦੇ PN ਵੈਭਵ ਜੀ? ਦੇਖੋ, ਮਾਮਲਾ ਜਿਹੜਾ ਅਦਾਲਤ ਦੇ ਅਧੀਨ ਆ, ਕੋਰਟ ਦੇ ਅਧੀਨ ਹੈਗੀ। ਸੋ ਜਦੋਂ ਉਹਦੀ FIR ਦੀ ਕਾਪੀ ਮਿਲੂ ਫਿਰ ਕਮੈਂਟ ਕਰ ਸਕਦੇ। BJP ਦੇ 400 ਬਾਅਦ ਦਾ ਨਾਰਾ ਲੱਗ ਰਿਹਾ ਅਤੇ ਧਰਮ ਦੇ ਨਾਲ ਬੂਟਾ ਮੰਗੇ ਜਾ ਰਿਹਾ ਆਮ ਆਦਮੀ? ਦੇਖੋ, ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕੰਮ ਦੇ ਨਾਂ 'ਤੇ ਵੋਟਾਂ ਨਹੀਂ ਮੰਗ ਰਹੀ। ਅੱਜ ਉਹ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਪਾੜ ਕੇ, ਲੋਕਾਂ 'ਚ ਨਫ਼ਰਤ ਫੈਲਾ ਕੇ, ਹਿੰਦੂ ਮੁਸਲਮਾਨ ਦਾ ਨਾਰਾ ਲਾ ਕੇ, ਮੰਗਲ ਸੂਤਰ ਦਾ ਨਾਰਾ ਲਾ ਕੇ ਵੋਟਾਂ ਮੰਗ ਰਹੀ ਹੈ। ਕਿਉਂਕਿ 10 ਸਾਲਾਂ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਅੰਦਰ ਕੋਈ ਵੀ ਕੰਮ ਨਹੀਂ ਕੀਤਾ। 10 ਸਾਲ ਪਹਿਲਾਂ ਭਾਰਤੀ ਜਨਤਾ ਪਾਰਟੀ ਸੱਤਾ 'ਚ ਕਿਵੇਂ ਆਈ ਸੀ ਕਿ 2 ਕਰੋੜ ਨੌਕਰੀਆਂ ਭਾਰਤੀਆਂ ਨੂੰ ਮਿਲਣਗੀਆਂ, ਕਿਸਾਨ ਦੀ ਆਮਦਨ ਦੁੱਗਣੀ ਹੋ ਜੂਗੀ, ਦੇਸ਼ ਦੇ ਅੰਦਰ ਇੰਡਸਟਰੀ ਆਊਗੀ, ਉਦਯੋਗ ਆਉਣਗੇ, ਕਾਲਾ ਧਨ ਬਾਹਰ ਲੈ ਕੇ ਆਵਾਂਗੇ, 15-15 ਲੱਖ ਲੋਕਾਂ ਦੇ ਖਾਤੇ 'ਚ ਆਉਣਗੇ। ਸਾਰਾ ਕੁਛ ਫਲੋਪ ਹੋ ਗਿਆ, ਸਾਰਾ ਕੁਛ ਭਾਰਤੀ ਜਨਤਾ ਪਾਰਟੀ ਦਾ ਫੇਲ ਹੋ ਗਿਆ। ਇਹੀ ਕਾਰਨ ਆ ਕਿ ਅੱਜ ਉਹਨਾਂ ਨੂੰ ਧਰਮ ਦੇ ਨਾਂ 'ਤੇ ਬਖਰੇਵੇਂ ਪਾ ਕੇ, ਲੋਕਾਂ 'ਚ ਨਫ਼ਰਤ ਪੈਦਾ ਕਰਕੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ। ਸੋ ਇੱਥੋਂ ਪਤਾ ਲੱਗਦਾ ਗਾ ਕਿ ਭਾਰਤੀ ਜਨਤਾ ਪਾਰਟੀ ਕਿੰਨੀ ਕਮਜ਼ੋਰ ਆ। ਪਿਛਲੇ ਜੇ ਆਪਾਂ ਦੇਖਿਆ ਜਾਵੇ, ਪਿਛਲੇ ਲਗਭਗ 2-3 ਮਹੀਨਿਆਂ ਤੋਂ ਭਾਰਤੀ ਜਨਤਾ ਪਾਰਟੀ ਲਗਾਤਾਰ ਉਹਦਾ ਗ੍ਰਾਫ ਦੇਖ ਰਿਹਾ ਹੈਗਾ, 400 ਪਾਰ ਤੱਕ ਹੀ, ਉਹ ਮੈਂ ਸਮਝਦਾ 200 ਪਾਰ ਵੀ ਨਹੀਂ ਹੋ ਸਕਦੀ। ਔਰ ਬਹੁਤ ਸਾਰੀ ਜਗ੍ਹਾ ਦੇ ਉੱਤੇ ਭਾਰਤੀ ਜਨਤਾ ਪਾਰਟੀ ਜਮਾਨਤ ਜ਼ਬਤ ਹੋ ਰਹੀ ਆ। ਮੈਂ ਦੇਸ਼ ਦੇ ਬਹੁਤ ਸਾਰੇ ਹਿੱਸਿਆਂ 'ਚ ਜਾ ਕੇ ਆਇਆ ਹੈਗਾ, ਬਹੁਤ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੂੰ ਲੋਕ ਨਫ਼ਰਤ ਕਰ ਦੇਣਗੇ। ਕਿਉਂਕਿ ਦੇਸ਼ ਜਿਹੜਾ ਭਾਰਤ ਦੇਸ਼ ਆ, ਉਹ ਵੱਖ ਵੱਖ ਧਰਮਾਂ ਦਾ, ਵੱਖ ਵੱਖ ਜਾਤਾਂ ਦਾ, ਵੱਖ ਵੱਖ ਗੋਤਾਂ ਦਾ, ਵੱਖ ਵੱਖ ਸੱਭਿਆਚਾਰਾਂ ਦਾ, ਮਤਲਬ ਦੇਸ਼ ਜਿਹੜਾ ਹੈਗਾ ਸਦੀਆਂ ਤੋਂ ਸਾਡੇ ਗੁਰੂਆਂ ਪੀਰਾਂ ਦਾ ਸਾਂਝਾ ਦੇਸ਼ ਆ। ਜਿਹੜਾ ਵੀ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰੂਗਾ, ਦੇਸ਼ ਦੇ ਲੋਕਾਂ ਨੂੰ ਮੂੰਹ ਤੋੜ ਜਵਾਬ ਦੇ ਰਹਿਣਗੇ। ਸੋ ਭਾਰਤੀ ਜਨਤਾ ਪਾਰਟੀ ਨੂੰ ਮੂੰਹ ਤੋੜ ਜਵਾਬ ਦੇਣ, ਕਿਸਾਨਾਂ ਦੇ ਉੱਪਰ ਆਰੋਪ ਲਾਏ ਨੇ ਕਿ ਉਹ ਪੈਸੇ ਲੈ ਕੇ ਦੂਜੀਆਂ ਪਾਰਟੀਆਂ ਤੋਂ BJP ਦੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ। ਜੋ ਕੁਛ ਭਾਰਤੀ ਜਨਤਾ ਪਾਰਟੀ ਨੇ ਬੀਜਿਆ ਗਾ, ਇਹ ਦੇਸ਼ ਜਾਣਦਾ ਗਾ। 3 ਕਾਲੇ ਕਾਨੂੰਨ ਕਿਹਨੇ ਬਣਾਏ ਸੀ ਭਾਈ? ਦੇਸ਼ ਜਾਣਦਾ ਨਾ, ਭਾਰਤੀ ਜਨਤਾ ਪਾਰਟੀ ਨੇ ਬਣਾਏ ਸੀ। ਵਾਪਸ ਲਏ ਨੇ, ਵਾਪਸ ਤਾਂ ਲਏ ਨੇ ਕਿ ਉਹ ਗਲਤ ਬਣਾਏ ਨੇ, ਮਾਰਨ ਲਈ ਬਣਾਏ ਨੇ, ਉਡਾਨੀਆਂ ਅਵਾਨੀਆਂ ਲਈ ਬਣਾਏ ਨੇ, ਉਹ ਕਾਰਪੋਰੇਟ ਘਰਾਣਿਆਂ ਲਈ ਬਣਾਏ ਨੇਗੇ। ਅੱਜ ਉਹ ਵੱਢਣਾ ਪੈ ਰਿਹਾ ਭਾਰਤੀ ਜਨਤਾ ਪਾਰਟੀ ਨੂੰ। ਮੈਂ ਸਮਝਦਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਾਫ਼ੀ ਮੰਗ ਲੈਣੀ ਚਾਹੀਦੀ ਆ, BJP ਨੂੰ ਹੱਥ ਜੋੜ ਕੇ ਮਾਫ਼ੀ ਮੰਗ ਲੈਣੀ ਚਾਹੀਦੀ ਆ ਕਿ ਸਾਡੇ ਤੋਂ 750 ਕਿਸਾਨ ਦਾ ਕਤਲ ਹੋ ਗਿਆ, ਸਾਡੇ ਤੋਂ 750 ਕਿਸਾਨ ਜਿਹੜਾ ਮਾਰਿਆ ਗਿਆ, ਅਸੀਂ ਉਹਦੇ ਕਾਤਲਾਂ ਦੇ ਦੋਸ਼ੀ ਹਾਂ। ਇਸ ਗੱਲ ਦੀ ਜਿਹੜੀ ਆ ਭਾਰਤ ਪ੍ਰਧਾਨ ਮੰਤਰੀ ਸਾਹਿਬ ਨੂੰ ਭਾਰਤੀ ਜਨਤਾ ਪਾਰਟੀ ਨੂੰ ਮਾਫ਼ੀ ਮੰਗਣੀ ਚਾਹੀਦੀ ਹੈ। ਅਤੇ ਦੇਸ਼ ਦੇ ਮੈਂ ਕਹੂੰਗਾ ਕਿ ਸਭ ਤੋਂ ਜਿਹੜਾ ਲੋਕਪ੍ਰਿਯ ਜਿਹੜੇ ਲੀਡਰ ਨੇ, ਇਮਾਨਦਾਰ ਲੀਡਰ ਨੇ, ਅਰਵਿੰਦ ਕੇਜਰੀਵਾਲ ਜੀ ਪੰਜਾਬ ਆਏ ਨੇ। ਕੱਲ੍ਹ ਉਹਨਾਂ ਨੇ ਅੰਮ੍ਰਿਤਸਰ 'ਚ ਰੋਡ ਸ਼ੋਅ ਵੀ ਜਿਹੜਾ ਕੀਤਾ, ਅਤੇ ਸਾਰੇ ਜਿਹੜੇ ਅੱਜ ਸਾਡੀ ਪਾਰਟੀ ਦੀ ਲੀਡਰਸ਼ਿਪ, ਸਾਰੇ ਉਮੀਦਵਾਰ ਜਿਹੜੇ ਇੱਥੇ ਆਏ ਹੈਗੇ, ਅਤੇ ਸਾਰੇ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ। ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਪੰਜਾਬ 'ਚ ਕੰਮ ਕੀਤੇ ਆ, ਉਹਨਾਂ ਦੀ ਤਾਂ ਲੋਕਾਂ 'ਚ ਪੋਜ਼ਿਟਿਵਿਟੀ ਸੀ ਹੋਈ, ਬਟ ਅਰਵਿੰਦ ਕੇਜਰੀਵਾਲ ਜੀ ਦੇ ਆਉਣ ਦੇ ਨਾਲ ਸਾਡੇ ਵਰਕਰਾਂ ਦਾ, ਸਾਡਾ ਜਿਹੜਾ ਹੌਸਲਾ ਹੋਰ ਵੱਧ ਗਿਆ, ਅਤੇ ਪੰਜਾਬ ਦੇ ਵਿੱਚ ਵੀ ਜਿਹੜੇ ਲੋਕ ਨੇ ਸਾਰੇ ਹਲਕਿਆਂ ਦੇ ਵਿੱਚ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ। ਅੱਜ ਅਸੀਂ ਅਰਵਿੰਦ ਜੀ ਨੂੰ ਵੀ ਇਹ ਕਹਿਣਾ ਕਿ ਜਲਦੀ ਤੋਂ ਜਲਦੀ ਜੀ ਸਾਰੇ ਹਲਕਿਆਂ ਦਾ ਟਾਈਮ ਕੱਢੋ, ਲੋਕ ਤੁਹਾਨੂੰ ਪਲਕਾਂ ਵਿਛਾ ਕੇ ਜਿਹੜਾ ਉਡੀਕ ਕਰ ਰਹੇ ਆ। ਕਹਿਣਾ ਚਾਹੋਗੇ ਅਕਾਲੀ ਦਲ ਵੱਲੋਂ ਉਮੀਦਵਾਰ ਉਤਾਰੇ ਨਹੀਂ ਗਿਆ ਦੁਬਾਰਾ ਚੰਡੀਗੜ੍ਹ ਦੇ ਵਿੱਚ?
ਦੇਖੋ ਜੀ, ਉਤਾਰ ਵੀ ਦਿੰਦੇ ਫਿਰ ਅਕਾਲੀ ਦਲ ਨੇ ਕੀ ਕਰ ਲੈਣਾ ਸੀ, ਕਿਉਂਕਿ ਉਹਨਾਂ ਨੂੰ ਪਤਾ ਵੀ ਜ਼ਮਾਨਤ ਜ਼ਬਤ ਹੋਣੀ ਹੈ। ਜਿੱਥੇ ਉਤਾਰੇ ਵੀ ਹੈ, ਜਾਂ ਤਾਂ ਮੈਨੂੰ ਉੱਥੇ ਦੱਸੋ ਵੀ ਕਿੱਥੋਂ ਜ਼ਮਾਨਤ ਜਿਹੜੀ ਹੈ ਬਚ ਰਹੀ ਹੈ। ਅੱਜ ਦੀ ਘੜੀ ਅਕਾਲੀ ਦਲ ਸਿਰਫ ਇਹ ਲੜਾਈ ਲੜ ਰਿਹਾ ਵੀ ਕਿਸੇ ਤਰੀਕੇ ਜਿਹੜੀ ਜ਼ਮਾਨਤਾਂ ਨੇ ਉਹ ਜਿਹੜੀਆਂ ਬਚ ਜਾਣ, ਕਿਉਂਕਿ ਜੇ ਅਕਾਲੀ ਦਲ ਦੀ ਸਥਿਤੀ ਚੰਗੀ ਹੁੰਦੀ ਫਿਰ ਸੁਖਬੀਰ ਸਿੰਘ ਬਾਦਲ ਸਿਟਿੰਗ MP ਹੋ ਕੇ ਪਾਰਟੀ ਪ੍ਰਧਾਨ ਹੋਵੇ, ਇਲੈਕਸ਼ਨ ਲੜਨ ਤੋਂ ਨਾ ਭੱਜਦੇ। ਇਸੇ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਟਿਕਟ ਜਿਹੜੀ ਸਭ ਤੋਂ ਲਾਸਟ 'ਤੇ ਅਨਾਊਂਸ ਕੀਤੀ ਹੈ। ਨਹੀਂ, ਬੀਬਾ ਜੀ 3 ਵਾਰ ਦੇ ਸਿਟਿੰਗ MP ਸੀ, ਉਹਨਾਂ ਦੀ ਟਿਕਟ ਤਾਂ ਪਹਿਲੀ ਵਾਰ ਦੇ ਵਿੱਚ ਆ ਜਾਣੀ ਚਾਹੀਦੀ ਸੀ, ਪਰ ਬੜੇ ਕਨਫਿਊਜ਼ਡ ਸੀ ਵੀ ਬਠਿੰਡਾ ਲੜੀਏ, ਖਡੂਰ ਸਾਹਿਬ ਲੜੀਏ ਕਿ ਫਿਰੋਜ਼ਪੁਰ ਲੜੀਏ। ਤਿੰਨੋਂ ਸੀਟਾਂ ਲਾਸਟ ਤੱਕ ਛੱਡ ਕੇ ਰੱਖੀਆਂ। ਫਿਰ ਵੀ ਮੈਂ ਸਮਝਦਾ ਵੀ ਚੰਗਾ ਫੈਸਲਾ ਲਿਆ, ਜਦੋਂ ਹਾਰਨਾ ਹੀ ਹੈ ਫਿਰ ਇੰਨੀ ਦੂਰ ਜਾ ਕੇ ਕਾਹਨੂੰ ਹਾਰਨਾ, ਵੀ ਬਠਿੰਡੇ ਜਿਹੜਾ ਉਹ ਇਲੈਕਸ਼ਨ ਲੜ ਲਈ। ਪਰ ਬੀਬਾ ਜੀ ਵੀ ਵੱਡੀ ਕਹਿ ਲਓ ਵੀ ਫਰਕ ਦੇ ਨਾਲ ਜਿਹੜਾ ਬਠਿੰਡੇ ਦੀ ਸੀਟ ਹਾਰ ਰਿਹਾ ਅਤੇ ਗੁਰਮੀਤ ਸਿੰਘ ਖੁੱਡੀਆਂ ਉੱਥੋਂ ਇਲੈਕਸ਼ਨ ਜਿੱਤ ਰਹੇ। BJP ਦੇ 400 ਪਾਰ ਦਾ ਨਾਰਾ ਲਾ ਗਿਆ ਅਤੇ ਨਾਰਾ ਲਾਉਣ ਦਾ ਜੇ 500 ਪਾਰ ਦਾ ਲਾ ਲੈਣ, ਵੋਟਾਂ ਦਾ ਦੇਸ਼ ਦੇ ਲੋਕਾਂ ਨੇ ਪਾਉਣੀ ਹੈ। BJP ਨੇ ਪਿਛਲੇ 5 ਸਾਲ ਦੇ ਵਿੱਚ ਕੀਤਾ ਕੀ ਹੈ? ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਲੋਕਾਂ ਨੂੰ ਧਰਮਾਂ ਦੇ ਨਾਮ 'ਤੇ, ਜਾਤਾਂ ਦੇ ਨਾਮ 'ਤੇ ਵੰਡਣ ਤੋਂ ਬਿਨਾਂ BJP ਨੇ ਪੂਰੇ ਦੇਸ਼ 'ਚ ਕੁਛ ਨਹੀਂ ਕੀਤਾ। ਲੋਕਤੰਤਰ ਦਾ ਘਾਣ ਕੀਤਾ, ਡੈਮੋਕ੍ਰੇਸੀ ਦਾ ਘਾਣ ਕੀਤਾ, ਏਜੰਸੀਆਂ ਦੀ ਦੁਰਵਰਤੋਂ ਕਰਕੇ ਹਰੇਕ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਅਤੇ ਸਾਰਾ ਦੇਸ਼ ਇਹਨੂੰ ਦੇਖ ਰਿਹਾ। ਔਰ ਜਿਹੜਾ ਅਰਵਿੰਦ ਕੇਜਰੀਵਾਲ ਜੀ ਵਾਲਾ ਜਿਹੜਾ ਐਪੀਸੋਡ ਹੋਇਆ ਨਾ, ਉਹ ਕਹਿੰਦਾ ਵੀ ਲਾਸਟ ਨੇਲ ਇਨ ਦਾ ਕੌਫਿਨ। ਇਹਨਾਂ ਨੇ ਵੱਡਾ, ਮੈਂ ਕਹੂੰਗਾ ਵੀ ਵੱਡੀ ਜਿਹੜੀ ਗਲਤੀ ਹੈ ਸਭ ਤੋਂ ਇਹ ਕੀਤੀ, ਜਿਹਦਾ ਇਹਨਾਂ ਨੂੰ ਜਿਹੜਾ ਕਹਿ ਲਓ ਵੀ ਨਤੀਜੇ ਆ ਉਹ ਭੁਗਤਣੇ ਪੈਣਗੇ। ਅੱਜ ਦੀ ਘੜੀ BJP ਦੀਆਂ 400 ਕੀ ਜਿਹੜੇ ਵੱਡੇ ਸਟੇਟ ਸੀ ਜਿੱਥੋਂ BJP ਸਫਾਇਆ ਕਰ ਦਿੰਦੀ ਸੀ, ਉੱਥੋਂ ਵੀ BJP ਨੂੰ ਬੜੀਆਂ ਸੀਟਾਂ ਤੋਂ ਇਹ ਕਹਿ ਲਓ ਵੀ ਜਿੱਤ ਦੇ ਮਾਰਜਨ ਨੂੰ ਵੀ ਘਟਾਉਣਾ ਉਹ ਵੀ ਬੜਾ ਮੁਸ਼ਕਲ ਹੋਇਆ ਪਿਆ। ਇੰਡੀਆ ਲਾਈਨ ਦੀ ਜਿਹੜੀ ਸਰਕਾਰ ਆ ਬਣ ਰਹੀ ਹੈ ਅਤੇ ਆਮ ਆਦਮੀ ਪਾਰਟੀ ਉਹਦਾ ਹਿੱਸਾ ਹੋਊਗੀ। BJP ਮੈਂ ਲਿਖ ਕੇ ਦੇਣਾ, NDA ਲਾਈਨ 200 ਪਾਰ ਨਹੀਂ ਕਰਦਾ। ਸ਼ਿਵ ਸ਼ਕਤੀ ਮਾਂ ਬੰਗਲਾ ਮੁਖੀ ਮੰਦਿਰ ਦਿਲਬਾਗ ਨਗਰ ਐਕਸਟੈਂਸ਼ਨ ਗਰੋਵਰ ਕਾਲੋਨੀ ਜਲੰਧਰ ਮੇਂ ਮਾਂ ਬੰਗਲਾ ਮੁਖੀ ਜੀ ਕੀ ਜਯੰਤੀ ਕੇ ਸ਼ੁਭ ਅਵਸਰ ਪਰ ਮਾਂ ਬੰਗਲਾ ਮੁਖੀ ਜੀ ਕੀ ਚੌਂਕੀ ਏਵਮ ਭੰਡਾਰੇ ਕਾ ਆਯੋਜਨ ਕੀਆ ਗਿਆ, ਜਿਸ ਮੇਂ ਰਵੀ ਚੰਚਲ ਐਂਡ ਪਾਰਟੀ ਦਿੱਲੀ ਵਾਲੋਂ ਨੇ ਮਾਂ ਬੰਗਲਾ ਮੁਖੀ ਜੀ ਕੀ ਮਹਿਮਾ ਕਾ ਗੁਣਗਾਨ ਕਰ ਉਪਸਥਿਤ ਭਕਤੋਂ ਕੋ ਝੂਮਨੇ ਪਰ ਵਿਵਸ਼ ਕਰ ਦਿਆ। ਇਸ ਮੌਕੇ ਪਰ ਸੁਨੀਤਾ ਰਿੰਕੂ, ਸੌਰਭ ਸੇਠ, ਕਵਿਤਾ ਸੇਠ, ਜਪਜੋਤ ਚਾਵਲਾ, ਕਾਜਲ ਦਿਲਜੋਤ ਚਾਵਲਾ ਨੇ ਵਿਸ਼ੇਸ਼ ਰੂਪ ਸੇ ਉਪਸਥਿਤ ਹੋਕਰ ਮਾਥਾ ਟੇਕ ਆਸ਼ੀਰਵਾਦ ਪ੍ਰਾਪਤ ਕੀਆ। ਇਸ ਮੌਕੇ ਪਰ ਮੰਦਿਰ ਪ੍ਰਬੰਧਕ ਕਮੇਟੀ ਕੇ ਪ੍ਰਧਾਨ ਪ੍ਰਵੀਨ ਕਤਿਆਲ ਸੋਨੂ, ਹੈਪੀ ਬਾਬਾ ਆਚਾਰਿਆ ਸ਼੍ਰੀ ਵਿਜੇ ਸ਼ਾਸਤਰੀ, ਵਿਕੀ ਵਿਜ, ਬਾਬਾ ਅੰਗੁਰਾਲ, ਅਮਿਤ ਗੁਜਰਾਲ, ਅਜੇ ਨਾਰੰਗ, ਰਾਹੁਲ ਚੱਡਾ, GS ਨੰਦਾ, ਮਨੋਜ ਚੱਡਾ, ਦੀਪਾਂਸ਼ੂ, ਰੋਕੀ ਖੁਰਾਨਾ, ਦਿਲਜੋਤ ਚਾਵਲਾ, ਜਤਿਨ ਕੁਮਾਰ, ਦਿਵਾਂਸ਼ ਚੱਡਾ, ਕਪਿਲ ਸ਼ਰਮਾ, ਯਸ਼ਪਾਲ, ਕਮਲ ਕਿਸ਼ੋਰ, ਦੀਪਾਂਸ਼ੂ ਮਹਾਜਨ, ਪੰਕਜ ਸਰਪਾਲ, ਵਰੁਣ ਤਨੇਜਾ, ਰਾਕੇਸ਼ ਸ਼ੰਗੁਰਾਲ, ਰਾਜੇਸ਼ ਮਨਚੰਦਾ, ਵਿੱਕੀ ਅਗਨੀਹੋਤਰੀ, ਐਮਪੁਲ ਠਾਕੁਰ, ਗੀਤਿਕਾ ਕਤਿਆਲ, ਪੂਜਾ, ਰੀਆ, ਵੰਦਨਾ ਸ਼ਰਮਾ, ਨਿਧੀ ਸ਼ਰਮਾ, ਰਾਧਿਕਾ ਮਹਾਜਨ, ਸਿਮਰਨ ਚੱਡਾ, ਐਡਵੋਕੇਟ ਸਿਮਰਨ ਭੱਲਾ ਸਹਿਤ ਅਸੰਖੇ ਭਕਤਜਨ ਵੀ ਮੌਜੂਦ ਰਹੇ। ਅੰਤ ਮੇਂ ਵਿਸ਼ਾਲ ਭੰਡਾਰੇ ਕਾ ਆਯੋਜਨ ਵੀ ਕੀਆ ਗਿਆ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਜਗਮੋਹਨ ਕੀ ਰਿਪੋਰਟ। ਕਰ ਦਿਆ ਤੀਨ ਸੱਤ ਹੁੰਦੇ ਨੇ ਤੇ
ਆਹ
और अब अंत में हलचल की गतिविधियों पर एक नजर फिर से। तरनतारन के गांव चंबा खुर्द में खुदाई के दौरान मिट्टी का ढेर गिरने से दो चचेरे भाइयों की हुई मौत, दो गंभीर घायल। जिया के एक निजी अस्पताल में नौजवानों के दो पक्षों में हुई हिंसक लड़ाई में 5 नौजवान हुए घायल, 2 की हालत गंभीर। नवाशहर के थाना औड़ की पुलिस ने सूचना के आधार पर 3 आरोपियों को किया काबू। एंटी ड्रग कमेटी के प्रधान की हत्या की बना रहे थे साजिश। इसके साथ ही अब तक की गतिविधियां समाप्त होती हैं और ताजा जानकारी के लिए देखते रहिए हलचल।